वाहे गुरु आनंद बनोदी जी जप सच सच्ची वेला वाह वाह गोबिंद सिंह आपे गुर चेला हर गुर गोबिंद त्याईए सद अमृत वेला हर गुर गोबिंद त्याईए सद अमृत वेला वाह वाह गोबिंद सिंह आपे गुर चेला बोलो जी वाह वाह गोबिंद सिंह आपे गुरु चेला सारे बोलो वाह वाह गोबिंद सिंह आपे गुरु चेला सारी संगत वाह वाह गोबिंद सिंह आपे गुरु चेला चेला लाख लाख
लाख लाख कई कोरे को है सो बिचारे, विषम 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 ही पई है, लाल गुलाल रंगारे को नानक संतन रासे आई है, को नानक संतन रासे आई है, ज्यो चाह गूंगा मुस्कारे, कलगिया वाला ऐसे गुर को बल बल जाइए, ऐसे गुर को बाबा बल बल जाइए, आप मुकत मोहे तारे, आप मुकत मोहे तारे, सारिया जिथे प्रकाश होया भावना बनाउणी बाजां ला बैठा, अंदरों कह दियो कृपा बाजां वालिया गरीब नवाज नू, गुरपूरे शाबाश है, सारे गुरमुख बोलो जी, गुरपूरे की वडियाई, गुरपूरे की वडियाई, सारियां भैणां गुर वाह वाह, ओदा नाम ही लै लईए जी, कलगियां वाला लगियां, और पूरे की वड़े
ਭੈਣੋ ਗੁਰਪੂਰੇ ਕੀ ਵਡਿਆਈ ਸੱਚਾਈ ਸੁਣਿਓ ਸੱਚਾਈ ਨਾ ਕਹੂੰ ਜਬ ਕੀ ਨਾ ਕਹੂੰ ਤਵ ਕੀ ਬਾਤ ਕਹੂੰ ਮੈਂ ਅਬ ਕੀ ਅਬ ਕੀ ਅਗਰ ਗੁਰੂ ਗੋਬਿੰਦ ਸਿੰਘ ਨਾ ਹੋਤੇ ਸੰਗਤ ਜੀ ਓਏ ਅਗਰ ਗੁਰੂ ਗੋਬਿੰਦ ਸਿੰਘ ਨਾ ਹੋਤੇ ਤੋ ਸੁਨਤ ਹੋਤੀ ਸਭ ਕੀ ਗੁਰਪੂਰੇ ਕੀ ਵਡਿਆਈ ਗੁਰਪੂਰੇ ਕੀ ਵਡਿਆਈ ਸਾਰੀਆਂ ਭੈਣਾਂ ਗੁਰ ਵਾਹ ਵਾਹ ਗੁਰਪੂਰੇ ਕੀ ਵਡਿਆਈ ਬੰਗ ਕੇ ਬੰਗਾਲੀ ਫਿਰੰਗ ਕੇ ਫਿਰੰਗਾ ਵਾਲੀ ਵਾਹ ਵਾਹ ਦਿੱਲੀ ਕੇ ਦਿਲਵਾਲੀ ਤੇਰੀ ਆਗਿਆ ਮੇ ਚਲਤ ਹੈ ਰੋਹ ਕੇ ਰੂਹੇਲੇ ਦੇਸ਼ ਕੇ ਮਗੇਲੇ ਵੀਰ ਬੰਗਸੀ ਬੁੰਦੇਲੇ ਪਾਪ ਪੁੰਜ ਕੋ ਮਲਤ ਹੈ ਇਹ ਦਸਵੇਂ ਪਾਤਸ਼ਾਹ ਦੀ ਆਪਣੀ ਬਾਣੀ ਉਚਾਰਨ ਕੀਤੀ ਜੋ ਸੁਣ ਰਹੇ ਹੋ ਗੋਖਾ ਗੁਣ ਗਾਵੇ ਚੀਨ ਮਚੀਨ ਕੇ ਸੀਸ ਨੇ ਆਵੇ ਤਨ ਬਾਜਾਂ ਲਿਆ ਤਿਬਤੀ ਤੇ ਆਏ ਦੋਖ ਦੇਹ ਕੋ ਦਲਤ ਹੈ ਵਾਹ ਵਾਹ ਜਿੰਨੀ ਤੋਹੇ ਤੇ ਆਇਓ ਪੂਰਨ ਪ੍ਰਤਾਪ ਪਾਇਓ ਸਰਵ ਧਨ ਧਾਮ ਫਲ ਫੂਲ ਸੋ ਫਲਤ ਹੈ ਗੁਰਪੂਰੇ ਕੀ ਵਡਿਆਈ ਗੁਰਪੂਰੇ ਕੀ ਵਡਿਆਈ ਸਾਰੀਆਂ ਭੈਣਾਂ ਵਾਹ ਪੰਥ ਵਸੇ ਕੋਈ ਹੈ ਇਹੋ ਜਿਹਾ ਕੋਈ ਪੈਗੰਬਰ ਇਹੋ ਜਿਹਾ ਨਹੀਂ ਜਿੰਨਾ ਪੈਗੰਬਰ ਕਲਗੀਆਂ ਵਾਲੇ ਨੇ ਤੁਹਾਡੇ ਨਾਲ ਪਿਆਰ ਕੀਤਾ ਹੈ ਵਾਹਿਗੁਰੂ ਇੱਕ ਹੁੰਦੀ ਗੁਰਬਾਣੀ ਇੱਕ ਹੁੰਦੇ ਗੁਰੂ ਦੇ ਰਸਨਾ ਚੋਂ ਨਿਕਲੇ ਬਚਨ ਆ ਕਦੀ ਕਦੀ ਪੜ੍ਹਦੇ ਹੋ ਨਾ ਬਿਧੀ ਚੰਦ ਛੀਨਾ ਗੁਰੂ ਕਾ ਇਹ ਛੇਵੇਂ ਪਾਤਸ਼ਾਹ ਦੇ ਰਸਨਾ ਤੋਂ ਬਚਨ ਨਿਕਲੇ ਕਦੀ ਕਦੀ ਪੜ੍ਹਦੇ ਹੋ ਨਾ ਭਾਈ ਬਹਿਲੋ ਸਭ ਤੋਂ ਪਹਿਲੋ ਇਹ ਪੰਜਵੇਂ ਪਾਤਸ਼ਾਹ ਦੀ ਰਸਨਾ ਜੋ ਬਚਨ ਨਿਕਲੇ ਇਸ ਵੇਲੇ ਜੋ ਸੁਣ ਰਹੇ ਹੋ ਇਹ ਦਸਵੇਂ ਪਾਤਸ਼ਾਹ ਦੀ ਰਸਨਾ ਦਾ ਬਚਨ ਹੈ ਕਿੰਨਾ ਪਿਆਰ ਕੀਤਾ ਤੁਹਾਡੇ ਨਾਲ ਮੇਰੇ ਨਾਲ ਪੰਥ ਵਸੇ ਓ ਪੰਥ ਵਸੇ ਅਕਾਲ ਪੁਰਖ ਨੂੰ ਕਹਿੰਦੇ ਐ ਪੰਥ ਵਸੇ ਮੈਂ ਉਜੜਾ ਇਹ ਅਕਾਲ ਪੁਰਖ ਮੈਂ ਉਜੜ ਜਾਵਾਂ ਇਹ ਪੰਥ ਵਸਦਾ ਰਹੇ ਗੱਜ ਕੇ ਆਖੋ ਸਤਨਾਮ ਕਿਸੇ ਪੈਗੰਬਰ ਨੇ ਆਪਣੀ ਖਲਕਤ ਨੂੰ ਇੰਨਾ ਪਿਆਰ ਨਹੀਂ ਜੇ ਕੀਤਾ ਇਹ ਮਹਾਰਾਜ ਦੀ ਰਸਨਾ ਦਾ ਬਚਨ ਜੇ ਪੰਥ ਵਸੇ ਮੈਂ ਉਜੜਾ ਮਨ ਚਾਓ ਕਨੇਰਾ ਗੁਰਪੂਰੇ ਕੀ ਵਡਿਆਈ ਗੁਰਪੂਰੇ ਕੀ ਵਡਿਆਈ ਸਾਰੀਆਂ ਭੈਣਾਂ ਵਾਹ ਵਾਹ ਐਸੋ ਧਨੀ ਗੋਬਿੰਦ ਹਾਂ
धनी गोविंद हमारा अवेश गुरु गोबिंद सिंह बादशाह दरवेश गुरु गोबिंद सिंह ऐसो तनी गोविंद हमारा ऐसो तनी गोविंद हमारा कादरे हरकार गुरु गोबिंद सिंह बेकसारा यार गुरु गोबिंद सिंह ऐसो तनी गोविंद हमारा ऐसो तनी आईना शीशा हक हक दर ते सच्चा रब भाई नंद लाल कहते रब नू शीशे च वेखण आई ओ बाजा ले दे दर्शन कर ले रब दा शीशा बाजा वाला वाह वाह हक हक आईना गुरु गोबिंद सिंह खालसो पकीना गुरु गोबिंद सिंह ऐसो तनी गोविंद हमारा ऐसो तनी गोविंद हमारा वर्ण ना साको गुण बिस्तारा गुरपूरे की वडियाई गुरपूरे की वडियाई सारियां भैणां किन्ने चैनलों तो लाइव आ रहा है लाइव कोई घर लाइव वेखण आला मैणा ना मार दे जमुना नगर दियां बीबियां ढिलियां ने गज गज के ये बाबा नंद सिंह दे बचन ने जिन्नी गुरबाणी राही डट के सिफत करोगे ओने ही तुहाडे आलस विकार कलयुग घरां चो दूर भजेगा ते गज गज के कृपा करियो जी गुरपूरे की वडियाई गुरपूरे की वडियाई सारियां भैणां बीबियो एक सुर वधाण लगे आं ऐ गज के गुण गायो बाजां ले दे गुरपूरे की वडियाई गुरपूरे की वडियाई हरियां भैणां गुर वाह वाह ओ गुरपूरे की वडियाई गुरपूरे की वडियाई हरियां भैणां गुरपूरे वाह वाह पावे हिंगोला हिमालय ध्यावे आज साडा बाबा दसवां और करदे जी गुणकावे गुणकावे तेरे नाम है ये उना दी बाणी है वेखो किड्डे तगड़े लखारी साडे बाबा जी जोगी जोग साधे वाहेगुरु पौन साधना कतक बादे वाहेगुरु अरब के अरबी अरादे तेरे नाम है मन कलगी आला फरा के फरंगी माने कंदारी कुरेसी जाने पश्चिम के पश्चिमी पछाने पछाने निज काम है मरहटा मरहटा मगेले तेरी मन सो तपस्या करे दिलवे ते लंगी पहचाने धर्म धाम है गुरपूरे की वडियाई गुरपूरे की वडियाई सारियां भैणां हम तो तोलत जाने तकड़ी नंगी कर्द कभी नहीं पकड़ी इन्हीं को सरदार बनाओ
चिड़ियों से मैं बात लड़ाऊं, ओए सवा लाख से एक लड़ाऊं, तबे गोविंद सिंह की कीमत कई ना जाई ऐसे गुर को बल बल बोले जी देख जो बाजियां वाले वर्गा कोई नहीं जे हाँ ऐसे गुर को संगत कीर्तन करे जी वाह वाह आप मुकत मोए तारे कोई शर्म ना करे जी यही सचखंड जे संगत सचखंड है जिथे जगह मिले जुड़ जो
शब्द दो मिनट का फिर थोड़ी जी विचार ते बारां दे अंदर अंदर क्योंकि बहुत रूहां इस समागम विच हाजरियां भरन आईयां ने सब खुशियां लैण ये समागम भी जड़ा मंदकरमजीत सिंह जी वल्लों होले महल्ले दा हुण एक जिहनूं कहिंदे वर्ल्ड फेमस बड़ा प्यार आला बहुत संगतां रूटीन च दुकानां ते बहुत विश्राम हुंदा बंद हुंदियां साडे पंजाब ते संगतां आनंद माणदियां ने ये ਵਾਹਿਗੁਰੂ ਚੈਨਲਾਂ ਵਾਲਿਆਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ ਜੋ ਘਰਾਂ ਤੱਕ ਫਤਿਹ ਟੀ ਵੀ ਚੜ੍ਹਦੀ ਕਲਾ ਟਾਈਮ ਟੀ ਵੀ ਡੀ ਜੀ ਕੇਬਲ ਡਨ ਕੇਬਲ ਬਾਣੀ ਨੈੱਟ ਦੂਰ ਦੂਰ ਤੱਕ ਸੰਗਤਾਂ ਆਓ ਜੀ ਬੜੇ ਪਿਆਰ ਨਾਲ ਇਸ ਗੁਰ ਕੋ ਸ਼ਾਬਾਸ਼ ਹੈ ਜਿਨ ਹਰ ਸੋ ਜੀ ਭਈ ਇਹ ਸ਼ਬਦ ਕਿਉਂ ਲਿਆ ਕਿ ਅੱਜ ਦਾ ਦਿਨ ਵੀ ਸੋਜੀ ਦਾ ਲੋਕਾਂ ਦੀਆਂ ਹੋਲੀਆਂ ਅਤੇ ਖਾਲਸੇ ਦਾ ਗੱਜ ਕੇ ਕਹੋ ਲੋਕਾਂ ਦੀਆਂ ਬੋਲੀਆਂ ਖਾਲਸੇ ਦਾ ਹੋਲਾ ਐ ਤਬਦੀਲੀਆਂ ਲੈਣ ਦੀਆਂ ਬਾਜਾਂ ਵਾਲੇ ਤਿਉਹਾਰਾਂ ਚੋਂ ਰੁੱਤਾਂ ਚੋਂ ਰਿਵਾਜਾਂ ਚੋਂ ਗੰਦਗੀ ਕੱਢਤੀ ਗੱਜ ਕੇ ਆਖੋ ਸਤਨਾਮ ਨਾਮ ਭਰਤਾ ਨਾਮ ਕੁਰੀਤੀਆਂ ਕੱਢਤੀਆਂ ਪਿਤਾ ਜੀ ਨੇ ਆ ਵੀ ਹੋਲਾ ਮਹੱਲਾ ਵੇਖ ਲਓ ਅਤੇ ਕਈ ਦੂਜਾ ਰੂਪ ਫਿਰ ਹਿਰਦੇ 'ਚੋਂ ਵੱਧ ਸੀਸਾਂ ਗੰਦਗੀ ਸੁੱਟਣੀ ਇਹ ਬਾਜਾਂ ਵਾਲੇ ਦੀ ਕਿਰਪਾ
तिस गुर को शाबाश रे। ये शब्द दो तीन मिनट का ही है जी बस। जिन हर सो जी भाई तिस गुर को शाबाश है। बोलो जी गुर को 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 आय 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 तिस गुर को शाबाश है। जिन हर सो जी भाई तिस गुर को हो वारिया। जिन घर की हर कथा सुनाई तिस गुर को सत बल्लेदार। जिन हर सेवा बनत बनाई सतगुर प्यारा मेरे नाल है। जिथे किथे मैनू ले छटाई नानक गुर तिस गुर को शाबाश है। जिन हर सो जी भाई तिस गुर को शाबाश है। जिन हर सो सो जी पाई जिन हर सो जी पाई जिन हर सो जी पाई जिन हर सो जी पाई तिस गुर को शाबाश है। जिन हर सो जी तिस गुर को शाबाश है। जिन हर सो जी पाई वाहे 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 गुरु वाहे गुरु
वाहे गुरु वाहे गुरु वाहे गुरु दस गौर को शाबाश है जिन हर सो जी हाँ दस गौर को शाबाश है जिन हर सो जी वही जिन हर सो जिन हर सो जी भाई जिन हर सो जी हाँ जिन हर सो जी भाई गज वाहेगुरु वाहे बाजां वाले दे प्यार विच गज के आखो सतनाम सारी संगत रब भी सामने आ जाए इन्ना प्यार करियो बाजां वाले नाल रब भी सामने आ जाए तो हाथ जोड़ के कह देना दर्शन देने ही तो बाजां वाले दे रूप च ही दे गज के कह दे सतना ये नशा ये भगती का हिस्सा नानक सोधे सिमरत वेद पार ब्रह्म गुर ना ही भेद सब तो पहले गुरु रामदास की नगरी तो यह आया सारा जथा आ जमुना नगर दियां ते होर इलाकों तो आईया सारिया संगतां दे चरणा ते यह जथा मत्था टेकदा जी प्रवान करियो भाई ये एक होंदा पखंड एक होंदा अंदरों ये मैं अंदरों नमस्कार कर रहा कोई किताबां पढ़ के कहेगा दास अखी वेख्या कह रहा है सात संगत रब कर्म लिखदा जे चंगे कर लो चंगे लिखे जाणगे मंदे कर लो मंदे लिखे जाणगे रब कर्म लिखदा जे पर मन नीवा करके आ संगत की खुशी लै लो मंदे कर्म भी रब न मिटाने पै जाते इन्नी ताकत है ये पढ़ाई करो जे आते हो तो जिस टकसाल की ड्यूटी महंत करमजीत सिंह जी नू मिली है ये भाई कन्हैया जी तो उन्होंने उत्ते हाथ बाजां वाले दा गुरु गोबिंद सिंह महाराज दा ते जिन्नियां संगतां किसे बहाने नाल ए सत संगत दियां घड़ियां मिलियां इत्थे आ के आ पढ़ाई करनी है जमुना नगर च रहिंदे आ माया लो वड्डे हो जो कारां लो वड्डे हो जो कोठियां लो वड्डे हो जो जमात लो वड्डे हो जो गुणी ज्ञानी वालों वड्डे हो जो चार शब्द बाजे ते आ जाण इधरों वड्डे हो जो कथा वाचक बन जो किसे पक्ष तो वड्डे हो जो बाबा नंद सिंह दा बचन संभालियो बाबा जी कहिंदे जिधरों मर्जी वड्डा हो जा एक ध्यान रखी कदी गुरु दी संगत तो वड्डा ना बन जाए सत श्री
ਇਹ ਚੀਜ਼ਾਂ ਅੱਤ ਲੋੜ ਨੇ ਅੱਜ ਕੌਮ 'ਚ ਅੱਤ ਲੋੜ ਨੇ, ਨਹੀਂ ਤਾਂ ਜਰਾ ਜਾ ਕੋਈ ਬੁਲਾਰਾ ਬਣ ਜਾ ਕੋਈ ਗੁਣ ਆ ਜਾਏ ਸਿੱਧਾ ਬੰਦਾ ਸਮਾਨੇ ਚੜ੍ਹਦਾ ਵੀ ਮੇਰੇ ਕਰਕੇ ਸਿੱਖੀ ਹੈ ਪਤਾ ਨਹੀਂ ਆਖੋ ਸਾਧਨਾ। ਇਹ ਤਾਂ ਗੁਰੂ ਨਾਨਕ ਦਾ ਥੜਾ ਹੈ। ਮਹਾਂਪੁਰਸ਼ ਕਹਿੰਦੇ ਸੀ ਗੁਰੂ ਨਾਨਕ ਦਾ ਥੜਾ ਇੱਕ ਗਿਆ ਅਤੇ ਦੂਜਾ ਖੜਾ। ਇਹ ਤਾਂ ਉਹਨੇ ਜਿਹਦੇ ਕੋਲ ਮਰਜ਼ੀ ਡਿਊਟੀ ਲਈ ਜੇ ਗੱਜ ਕੇ ਆਖੋ ਸਾਧਨਾ। ਵਾਹਿਗੁਰੂ ਜੀ। ਇਹ ਉਹ ਪੜ੍ਹਾਈ ਹੈ ਜਿਹਦੇ ਨਾਲ ਤੁਹਾਡਾ ਜਪਿਆ ਹੋਇਆ ਨਾਮ ਸੰਭਾਲਿਆ ਜਾਏਗਾ, ਈਰਖਾ ਤੋਂ ਬਚ ਜਾਓਗੇ, ਦਵੈਤ ਤੋਂ ਬਚ ਜਾਓਗੇ। ਅਗਰ ਇਹ ਛੇਵੇਂ ਪਾਤਸ਼ਾਹ ਦਸਵੇਂ ਪਾਤਸ਼ਾਹ ਦੀ ਪੜ੍ਹਾਈ ਕਰੋਗੇ, ਸੰਗਤ ਨੂੰ ਆਪਣੇ ਤੋਂ ਵੱਡਾ ਸਮਝੋ, ਸੰਗਤ ਨੂੰ ਆਪਣੇ ਤੋਂ ਮਹਾਨ। ਭਾਈ ਬਦਲੀ ਸੋਢੀ ਅਤੇ ਸੇਠ ਗੋਪਾਲ ਦੋ ਸਿੱਖਾਂ ਨੇ ਛੇਵੇਂ ਪਾਤਸ਼ਾਹ ਨੂੰ ਪੁੱਛਿਆ ਸੀ, ਮਹਾਰਾਜ ਸੰਗਤ 'ਚ ਕਿਵੇਂ ਵਿਚਰੀਏ? ਤੁਹਾਡੇ ਛੇਵੇਂ ਪਾਤਸ਼ਾਹ ਨੇ ਜਵਾਬ ਦਿੱਤਾ ਸੀ, ਸੱਤ ਸੰਗਤ ਮੈਂ ਨੀਵੇਂ ਚਲੋ। ਗੱਜ ਕੇ ਆਖੋ ਸਤਿ। ਸੱਤ ਸੰਗਤ ਮੈਂ ਨੀਵੇਂ ਚਲੋ। ਅਤੇ ਫਿਰ ਉਹਨਾਂ ਨੇ ਕਿਹਾ ਸੀ ਮਹਾਰਾਜ ਸਿੱਖ ਇੱਕ ਦੂਜੇ ਨੂੰ ਕਿਵੇਂ ਮਿਲਣ? ਅਤੇ ਮਹਾਰਾਜ ਨੇ ਕਿਹਾ ਸੀ ਮਦਰ ਗਿਰਾ। ਮਦਰ ਕਹਿੰਦੇ ਮਿੱਠਾ ਅਤੇ ਗਿਰਾ ਕਹਿੰਦੇ ਜਵਾਨ। ਮਹਾਰਾਜ ਸਿੱਖਾਂ ਨਾਲ ਕਿਵੇਂ ਵਰਤੀਏ? ਅਤੇ ਮਹਾਰਾਜ ਨੇ ਕਿਹਾ ਸੀ ਮਦਰ ਗਿਰਾ ਸਭ ਸਿੱਖਣ ਮਿਲੋ, ਸਿੱਖ ਸਿੱਖ ਨੂੰ ਜਦੋਂ ਵੀ ਮਿਲੇ ਮਿੱਠੀ ਜਵਾਨ ਨਾਲ ਮਿਲੇ। ਗੱਜ ਕੇ ਕਹਿ ਦਿਓ ਸਤਨਾਮ। ਸਿੱਖ ਸਿੱਖ ਨੂੰ ਮਿਲੇ ਮਿੱਠੀ ਜਵਾਨ ਨਾਲ। ਅੱਜ ਇਹ ਚੀਜ਼ਾਂ ਕੌਮ 'ਚ ਬਹੁਤ ਲੋੜ ਨੇ। ਕੋਈ ਬਾਹਰਲਾ ਬੰਦਾ ਤੁਹਾਨੂੰ ਨੁਕਸਾਨ ਨਹੀਂ ਜੇ ਪਹੁੰਚਾ ਸਕਦਾ, ਜਦੋਂ ਵੀ ਹਮਲਾ ਹੋਊਗਾ ਆਪਣੇ ਵਿੱਚੋਂ ਹੀ ਹੋਊਗਾ। ਇਹ ਜਿੰਨੇ ਮਾਈ ਭਾਈ ਬੈਠੇ ਹੋ, ਕਿਸੇ ਨੀਲੀ ਪੱਗ ਬੰਨੀ, ਕਿਸੇ ਕਾਲੀ, ਕਿਸੇ ਖੱਟੀ, ਕਿਸੇ ਚਿੱਟੀ, ਕੋਈ ਕਈ ਕਿਸੇ ਰੂਪ 'ਚ ਟਕਸਾਲ ਚਲਾ ਰਿਹਾ, ਕੋਈ ਕਿਸੇ ਰੂਪ 'ਚ ਪ੍ਰਚਾਰ ਕਰ ਰਿਹਾ, ਕੋਈ ਕਿਸੇ ਕਮੇਟੀ ਨਾਲ ਅਟੈਚ, ਇਹੋ ਜਿਹੀ ਭਾਵਨਾ ਨਾਲ ਜੀਵਿਓ। ਇਹ ਸਾਰੇ ਬਾਜਾਂ ਵਾਲੇ ਦੇ ਗੁਲਦਸਤੇ ਦੇ ਫੁੱਲ ਨੇ ਜਿਹੜੇ ਆਪਣੀ ਆਪਣੀ ਜਗ੍ਹਾ 'ਤੇ ਖੁਸ਼ਬੋ ਖਿਲੇਰ ਰਹੇ ਹੈ। ਆਹ ਭਾਵਨਾ ਨਾਲ ਜੀਣਾ, ਫਿਰ ਵੇਖੋ ਸਿੱਖੀ ਕਿੱਥੇ ਜਾਂਦੀ। ਗੱਜ ਕੇ ਆਖੋ ਸਤਨਾਮ। ਇਹ ਜਿੰਨੇ ਮਾਈ ਭਾਈ ਬੈਠੇ ਹੁਣ ਇਹਨੂੰ ਲੰਬਾ ਨਹੀਂ ਖੜਦੇ, ਮੇਨ ਪ੍ਰਕਰਨ ਫਿਰ ਰਹਿ ਨਾ ਜਾਏ। ਆਪਾਂ ਬਹੁਤ ਪਿਆਰ ਨਾਲ ਸਰਵਨ ਕਰ ਰਹੇ ਹਾਂ। ਤਿਸ ਗੁਰ ਕੋ ਸ਼ਾਬਾਸ਼ ਹੈ ਜਿਨ ਹਰ ਸੋਝੀ ਪਾਈ। ਮੈਨੂੰ ਆਪ ਜੀ ਦਾ ਤਾਂ ਨਹੀਂ ਪਤਾ, ਪਰ ਮੈਂ ਕਹਿੰਦਾ ਕਦੀ ਚੌਂਕੜਾਂ ਮਾਰ ਕੇ ਤੁਸੀਂ ਬਾਜਾਂ ਵਾਲੇ ਬਾਰੇ ਦੋ ਮਿੰਟ ਵੀ ਸੋਚੋਗੇ ਨਾ, ਵਿਕ ਜਾਓਗੇ। ਤੁਹਾਨੂੰ ਨਜ਼ਰ ਨਹੀਂ ਆਊਗਾ ਕੋਈ ਉਹਨਾਂ ਵਰਗਾ, ਵਿਕ ਜਾਓਗੇ। ਦੇਖੋ ਹੁਣ ਹੈਗਾ 2016, ਅਤੇ 2016 'ਚੋਂ ਤੁਸੀਂ 1699 ਘਟਾ ਦਿਓ ਅਤੇ ਰਹਿ ਜਾਣਗੇ 317। 1699 ਨੂੰ ਅੰਮ੍ਰਿਤ ਛਕਾਇਆ, ਰਹਿ ਜਾਣਗੇ ਅੰਦਾਜ਼ਾ 317। ਇੰਨੀ ਗੱਲ ਨੂੰ ਕਦੀ ਸੋਚੋ, ਅੱਜ ਕਿੰਨਾ ਪ੍ਰਚਾਰ ਹੋ ਰਿਹਾ, ਏਡਜ਼ ਮੌਤ ਹੈ, ਕਿੰਨੇ ਬੋਰਡ ਲਾ ਰਹੀ ਗੌਰਮੈਂਟ ਏਡਜ਼ ਮੌਤ ਹੈ, ਅਤੇ ਤੁਸੀਂ ਇੰਨਾ ਹੀ ਚੌਂਕੜਾ ਮਾਰ ਕੇ ਬੋਰਡ ਪੜ੍ਹ ਕੇ ਹੀ ਆਪਣੇ ਬਾਜਾਂ ਵਾਲਿਆਂ ਵੱਲ ਵੇਖ ਲਓ ਅਤੇ ਤੁਹਾਨੂੰ ਇੱਕ ਮਾਣ ਆਏਗਾ। ਇਹ ਅੱਜ ਰੌਲਾ ਪਾ ਰਹੇ, ਅੱਜ ਪ੍ਰਚਾਰ ਕਰ ਰਹੇ ਏਡਜ਼ ਮੌਤ, ਇਹ ਬਾਜਾਂ ਲਿਆ ਤੇਰੇ ਕਿੰਨੇ ਗੁਣ ਗਾਈਏ 317 ਸਾਲ ਪਹਿਲਾਂ ਜਦੋਂ ਤੁਸੀਂ ਅੰਮ੍ਰਿਤ ਦੀ ਦਾਤ ਦਿੱਤੀ, ਉਦੋਂ ਕੁਰੈਤ ਵਿੱਚ ਸ਼ਾਮਿਲ ਕਰ ਦਿੱਤਾ, ਮੇਰੇ ਸਿੱਖ ਨੇ ਪਰਾਏ ਸੰਗ ਤੋਂ ਬਚ ਕੇ ਰਹਿਣਾ। ਆਏ ਸਾਡਾ ਪਿਓ ਹਰ ਗੱਲ 'ਚ ਪੂਰਾ, ਹਰ ਗੱਲ ਕਦੀ ਤੋਲੋ। ਮੈਂ ਆਪਣੀ ਹੋ 'ਚ ਸੱਚਾਈ ਕਹਿ ਰਿਹਾ, ਮੈਂ ਨਹੀਂ ਸੀ ਬੋਰਡ ਵੇਖੇ ਕਦੀ, ਇਹ ਹੁਣ 2-4 ਸਾਲਾਂ ਤੋਂ ਜ਼ੋਰ ਹੈ।
ਤੁਸੀਂ ਦੱਸੋ ਛੋਟੇ ਹੁੰਦਿਆਂ ਕਦੀ ਵੀ ਭੋਲੇ ਪਾ ਕਦੀ ਪਿਕਚਰ ਵੇਖੀ ਹੋਵੇ? ਪਿਕਚਰਾਂ ਵਿੱਚ ਐਕਟਰਾਂ ਨੂੰ ਵਿਖਾਉਂਦੇ ਸੀ ਤੰਬਾਕੂ ਪੀਂਦੇ, ਹੁਣ ਕਾਨੂੰਨ ਬਣੇ, ਆ ਹੁਣ ਕਾਨੂੰਨ ਬਣੇ, ਕੋਈ ਤੰਬਾਕੂ ਦੀ ਦੁਕਾਨ ਹੈ ਤਾਂ ਉਹਨੂੰ ਸ਼ਰਤ ਹੈ ਵੀ ਬੋਰਡ ਲਿਖ ਕੇ ਲਾਉਣਾ ਤੰਬਾਕੂ ਜ਼ਹਿਰ ਹੈ, ਸਿਹਤ ਲਈ ਹਾਨੀਕਾਰਕ ਹੈ, ਵੀ ਜਿਹੜਾ ਖਰੀਦ ਰਹੇ ਉਹਨੂੰ ਪਤਾ ਹੋਵੇ ਮੈਂ ਜ਼ਹਿਰ ਖਰੀਦ ਰਿਹਾ। ਇਹ ਕਾਨੂੰਨ ਨੇ ਹੁਣ ਬਣੇ ਹੈ, ਔਰ ਅਮਰੀਕਾ ਵਰਗੇ ਮੁਲਕਾਂ ਵਿੱਚ ਹੁਣ ਕਾਨੂੰਨ ਬਣੇ ਨੇ ਕਿ ਬਈ ਕੋਈ ਤੰਬਾਕੂ ਪੀ ਰਿਹਾ ਅਤੇ ਨਾਲ ਦੇ ਘਰ ਨੂੰ ਉਹਦੀ ਕੋਈ ਮੁਸ਼ਕਲ ਹੋ ਰਹੀ ਹੈ ਅਤੇ ਉਹ ਸ਼ਿਕਾਇਤ ਕਰ ਸਕਦਾ, ਰੋਕ ਸਕਦਾ। ਸੜਕ ਦੇ ਉੱਤੇ ਵੀ, ਪਬਲਿਕ ਵਿੱਚ ਵੀ ਪੀਣ 'ਤੇ ਕਾਨੂੰਨ ਬਣੇ ਬਣਾਈ ਜਾਂਦੇ, ਅੱਗੇ ਵੇਖਦੇ ਸੋ ਤੁਸੀਂ। ਇੰਨੀ ਕੁ ਗੱਲ ਵੇਖ ਕੇ ਅਤੇ ਬਾਜਾਂ ਵਾਲੇ ਦਾ ਧਿਆਨ ਲਿਆਓ, ਇਹ ਅੱਜ ਕਹਿੰਦੇ ਤੰਬਾਕੂ ਯਾਰ, ਉਹ ਬਾਜਾਂ ਲਿਆ ਤੈਨੂੰ ਕਿਹੜੇ ਕਿਹੜੇ ਗੁਣ ਤੇਰੇ ਗਾਈਏ। 317 ਸਾਲ ਪਹਿਲੇ ਜਦੋਂ ਪਿਤਾ ਜੀ ਨੇ ਅੰਮ੍ਰਿਤ ਦੀ ਦਾਤ ਦਿੱਤੀ, ਉਹ ਸਾਨੂੰ ਪਿਓ ਨੇ ਉਦੋਂ ਹੀ ਸੁਚੇਤ ਕਰ ਦਿੱਤਾ, ਤੰਬਾਕੂ ਖਾਣਾ ਇੱਕ ਪਾਸੇ, ਮੇਰਾ ਸਿੱਖ ਤੰਬਾਕੂ ਖਾਣ ਵਾਲੇ ਦਾ ਜੂਠਾ ਵੀ ਨਾ ਖਾਵੇ। ਐਸਾ ਸਾਡਾ ਪਿਓ, ਕੋਈ ਪੱਖ ਹੈ? ਜਿੱਧਰੋਂ ਪਿਤਾ ਜੀ ਪਹਿਲਾਂ ਹੀ ਸੁਚੇਤ ਨਾ ਕੀਤਾ ਹੋਵੇ। ਮੈਨੂੰ ਦੱਸੋ, ਅੱਜ ਹਸਪਤਾਲਾਂ 'ਚ ਬੋਰਡ ਵੇਖਦੇ ਹੋ ਜਿੱਥੇ ਅਲਟਰਾਸਾਊਂਡ ਦੀ ਮਸ਼ੀਨ ਲੱਗੀ ਹੋਵੇ? ਅੱਜ ਬੋਰਡ ਵੇਖਦੇ ਹੋ ਵੀ ਉੱਥੇ ਲਿਖਿਆ ਹੁੰਦਾ ਇੱਥੇ ਲੜਕੇ ਲੜਕੀ ਦਾ ਟੈਸਟ ਨਹੀਂ ਕੀਤਾ ਜਾਂਦਾ। ਔਰ ਇਹ ਗੱਲਾਂ ਮੈਂ ਦੱਸ ਨਹੀਂ ਸਕਦਾ, ਖੁੱਲ੍ਹੀ ਸਟੇਜ ਹੈ, ਇਹ ਅੱਖਰ ਦਾ ਸਹਿਜ ਕਾਨੂੰਨ, ਕਿਉਂਕਿ ਅੰਮ੍ਰਿਤਸਰ ਹਸਪਤਾਲ ਵਾਹਿਗੁਰੂ ਸੇਵਾ ਲੈਂਦਾ, ਸਾਡੇ ਦੋ ਮਸ਼ੀਨਾਂ ਲੱਗੀਆਂ, ਵਾਰਡ ਲੱਗੀ ਰਹੇ, ਜਿਹੜੀ ਜੀ ਬਾਜ਼ਾਰ 800 ਦਾ ਅਲਟਰਾਸਾਊਂਡ ਉੱਥੇ 150 ਕਰੀਬ ਹੈ, ਇਤਨਾ ਇਤਨਾ ਗੈਪ ਹੈ ਵਿੱਚ। ਅਤੇ ਉਹ ਅੱਖਰ ਦਾ ਸਹਿਜ ਹੈ ਗੌਰਮੈਂਟ ਦਾ ਵੀ ਐਡਾ ਮੋਟਾ ਅੱਖਰ ਲਿਖਣਾ ਵੀ ਇੱਥੇ ਲੜਕੇ ਲੜਕੀ ਦਾ। ਹੋਰ ਕਾਨੂੰਨ ਕਿੰਨੇ ਸਖਤ ਬਣਾਏ ਜਾ ਰਹੇ ਹੈ ਕਿ ਲੜਕੀਆਂ ਨੂੰ ਬਚਾਓ, ਇਹ ਗਿਣਤੀ ਘਟਦੀ ਜਾ ਰਹੀ ਹੈ। ਇੰਨੀ ਚੀਜ਼ ਵੇਖ ਕੇ ਹੀ ਬਾਜਾਂ ਵਾਲੇ ਦੇ ਗੁਣ ਗਾਇਆ ਕਰੋ, ਇਹ ਅੱਜ ਕਹਿੰਦੇ ਨੇ ਲੜਕੀਆਂ ਨੂੰ ਬਚਾਓ, ਬਾਜਾਂ ਵਾਲਿਆ ਤੇਰੇ ਕਿਹੜੇ ਕਿਹੜੇ ਗੁਣ ਗਾਈਏ। 317 ਸਾਲ ਪਹਿਲੇ ਜਦੋਂ ਅੰਮ੍ਰਿਤ ਦੀ ਦਾਤ ਦਿੱਤੀ ਅਤੇ ਪੰਜ ਪਿਆਰੇ ਜਦੋਂ ਮਰਿਆਦਾ ਸੁਣਾਉਂਦੇ ਹੈ ਤਾਂ ਇਹ ਦੱਸਦੇ ਹੈ ਸਿੱਖ ਨੇ ਕੁੜੀ ਮਾਰ ਨਾਲ ਵਰਤਣਾ ਹੀ ਨਹੀਂ। ਕੈਸਾ ਸਾਡਾ ਪਿਓ ਹੈ, ਕੋਈ ਪੱਖ ਅੰਦੂਰਾ ਨਹੀਂ। ਗੱਲ ਇੰਨੀ ਕਹਿ ਬਸ, ਇਹ ਮਹੰਤ ਕਰਮਜੀਤ ਸਿੰਘ ਜੀ ਆ ਤਿੰਨ ਤਿੰਨ ਚਾਰ ਚਾਰ ਦਿਨ ਦੇ ਸਮਾਗਮ ਕਿੱਡੇ ਕਿੱਡੇ, ਇਹਨਾਂ ਸਾਰਿਆਂ ਦਾ ਮਕਸਦ ਕੀ ਹੈ? ਸਾਰਿਆਂ ਦਾ ਮਕਸਦ ਇਹ ਕੀ ਹੈ ਸਮਾਗਮਾਂ ਦਾ, ਕਿ ਇੱਕ ਬਾਰਡਰ ਹੈ, ਬਾਰਡਰ, ਗੱਲ ਨੂੰ ਸਮਝਿਓ, ਆ ਇੱਕ ਬਾਰਡਰ ਹੈ ਬਸ, ਇਹਨੂੰ ਕਿਤੇ ਸੰਗਤ 'ਚ ਆ ਕੇ ਟੱਪ ਜਾਈਏ। ਬਾਰਡਰ ਤੋਂ ਉਰੇ ਕੀ ਹੈ ਜਿੱਥੇ ਅਸੀਂ ਹਾਂ, ਉਹ ਤੇ ਹੈ ਬੱਧਾ ਚੱਟੀ, ਬੋਲੋ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ। ਉਹ ਬਾਰਡਰ ਟੱਪ ਕੇ ਕੀ ਹੈ? ਜਿਨ ਪ੍ਰੇਮ ਕੀ ਹੋ, ਬਸ ਉਹ ਬਾਰਡਰ ਟੱਪਣਾ ਪ੍ਰੇਮ ਵਾਲਾ। ਅਰਦਾਸ ਕਰੋ ਉਹ ਪ੍ਰੇਮ ਵਾਲਾ ਬਾਰਡਰ ਤਾਂ ਹੀ ਟੱਪਾਂਗੇ ਜੇ ਪਿਓ ਦੀ ਪਛਾਣ ਹੋਏਗੀ। ਇਹ ਜਿੰਨੀਆਂ ਸੰਗਤਾਂ ਸਤਸੰਗ ਕਰਦੀਆਂ ਜੇ ਭਾਵੇਂ ਚੈਨਲ 'ਤੇ ਘਰ ਬਹਿ ਕੇ, ਇੱਥੇ ਇਹਦਾ ਮਕਸਦ ਇਹੀ ਹੈ ਕਿ ਉਹ ਬਾਰਡਰ ਟੱਪ ਕੇ ਤੁਹਾਡੀਆਂ ਅੱਖਾਂ 'ਚ, ਤੁਹਾਡੇ ਜੀਵਨ 'ਚ, ਤੁਹਾਡੇ ਹਿਰਦੇ 'ਚ, ਤੁਹਾਡੇ ਕੰਨਾਂ 'ਚ, ਤੁਹਾਡੀ ਰਸਨਾ 'ਚ ਉਹ ਬਾਜਾਂ ਵਾਲੇ ਦਾ ਇੱਕ ਅਨੋਖਾ ਨਸ਼ਾ ਆ ਜਾਵੇ। ਆਖੋ ਸਤਨਾਮ, ਉਹ ਨਸ਼ਾ ਆ ਜਾਵੇ ਅੰਤਰ ਗੁਰੂ ਅਰਾਧਣਾ, ਜੇਵਾਂ ਜਪ ਗੁਰੂ ਨਾਉ ਨੇਤਰੀ ਸਤਿਗੁਰੂ ਪੇਖਣਾ ਸਰਵਣੀ ਸੁਣਨਾ। ਆ ਬਾਰਡਰ ਟੱਪੋ ਸਤਸੰਗ 'ਚ ਆਇਓ। ਜਿੱਦਣ ਮੈਂ ਗੁਰੂ ਦੀ ਹਜ਼ੂਰੀ 'ਚ ਕਹਿੰਦਾ ਇਹ ਬਾਰਡਰ ਟੱਪ ਜਾਓਗੇ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪਏਗੀ ਅੰਮ੍ਰਿਤ ਛਕੋ। ਤੁਸੀਂ ਇੰਨਾ ਕੁ ਪਿਆਰ ਕਰੋਗੇ ਕਿ ਤੁਸੀਂ ਮਨ 'ਚ ਪ੍ਰਣ ਕਰੋਗੇ ਬਾਜਾਂ ਵਾਲਿਆ, ਮਹੀਨੇ 'ਚ ਘੱਟ ਤੋਂ ਘੱਟ ਇੱਕ ਟੁੱਟੇ ਨੂੰ ਤੇਰੇ ਚਰਨਾਂ ਨਾਲ ਜ਼ਰੂਰ ਜੋੜਾਂ। ਮੈਨੂੰ ਤਾਕਤ ਨਹੀਂ ਗੱਜ ਕੇ, ਆਖੋ ਸਰ ਆਹ ਬਾਰਡਰ ਟੱਪਣਾ।
ਸਾਡੇ ਅੰਮ੍ਰਿਤਸਰ ਸਮਾਗਮ ਸੀ ਆ 1 ਅਤੇ 2 ਅਕਤੂਬਰ ਅਤੇ 30 ਸਤੰਬਰ ਨੂੰ ਸਾਲਾਨਾ ਪ੍ਰੋਗਰਾਮ ਹੁੰਦਾ ਉੱਥੇ ਬਠਿੰਡਿਓਂ ਇੱਕ ਭੈਣ ਜੀ ਆਏ ਸਮਾਗਮ ਅਟੈਂਡ ਕਰਨ ਅਤੇ 9 ਸਾਲ ਦਾ ਬੱਚਾ ਉਹਨਾਂ ਦੇ ਨਾਲ ਬਠਿੰਡੇ ਤੋਂ ਆਏ ਉਹ 9 ਸਾਲ ਦੇ ਬੱਚੇ ਨੇ ਗਾਤਰਾ ਪਾਇਆ ਹੋਇਆ ਉਹ ਮੈਨੂੰ ਭੈਣ ਜੀ ਕਹਿਣ ਲੱਗੇ ਵੀਰ ਜੀ ਅਸੀਂ ਬਠਿੰਡੇ ਤੋਂ ਆਏ ਹਾਂ ਪ੍ਰੋਗਰਾਮ ਅਟੈਂਡ ਕਰਨ ਕਮਰਾ ਮਿਲ ਜਾਏਗਾ ਮੈਂ ਕਿਹਾ ਜੀ ਜ਼ਰੂਰ ਬਈ ਸੰਗਤ ਲਈ ਸਭ ਕੁਝ ਹੋਵੇ ਤਾਂ ਫੋਨ ਕੀਤਾ ਸਰਾਂਝ ਵੀ ਚਲੋ ਕਮਰਾ ਹੈ ਬਾਹਰੋਂ ਸੰਗਤ ਆਈ ਹੈ ਮਾਂ ਪੁੱਤਰ ਆਏ ਆ ਉਹ ਖੜੇ ਖੜੇ ਨਾ ਭੈਣ ਜੀ ਨੇ ਗੱਲ ਚਲਾਤੀ ਮੈਂ ਕਿਹਾ ਤੁਸੀਂ ਬੱਚੇ ਨੇ ਅੰਮ੍ਰਿਤ ਛਕਿਆ ਕਹਿੰਦੇ ਹਾਂ ਉਹ ਕੁਦਰਤੀ ਗੱਲ ਸੁਣਾਉਣ ਲੱਗ ਪਏ ਮੈਂ ਤੁਹਾਨੂੰ ਤਾਂ ਸੁਣਾ ਰਿਹਾ ਆਹ ਬਾਰਡਰ ਟੱਪੋ ਉਹ ਮੈਨੂੰ ਭੈਣ ਕਹਿਣ ਲੱਗੀ ਜੀ ਮੇਰਾ 9 ਸਾਲ ਦਾ ਬੱਚਾ ਇਹਨੂੰ ਮੈਂ ਜਦੋਂ 5 ਪਿਆਰੇ ਸਹਿਬਾਨ ਕੋਲ ਖੜਿਆ ਅੰਮ੍ਰਿਤ ਛਕਾਉਣ ਲਈ ਅਤੇ ਉਹਨਾਂ ਨੇ ਨਾਂਹ ਕਰਤੀ ਆਖੋ ਸਤਨਾਮ ਵੀ ਇਹ ਅਜੇ 5 ਬਾਣੀਆਂ ਨਹੀਂ ਪੜ੍ਹ ਸਕਦਾ ਜਦੋਂ ਵੱਡਾ ਹੋਏਗਾ 14-15 ਸਾਲਾਂ ਦਾ 5 ਬਾਣੀਆਂ ਪੜ੍ਹਨ ਲੱਗ ਪਏਗਾ ਫਿਰ ਛਕਾਵਾਂਗੇ ਅਜੇ 9 ਸਾਲ ਦਾ ਛੋਟਾ ਉਹ ਬੀਬੀ ਨੇ ਮੈਨੂੰ ਗੱਲ ਸੁਣਾਈ ਕਹਿੰਦੀ ਮੈਂ 5 ਪਿਆਰਿਆਂ ਨੂੰ ਆਖਿਆ 5 ਪਿਆਰਿਓ ਤੁਸੀਂ ਕਹਿੰਦੇ ਹੋ ਜਦੋਂ 14-15 ਸਾਲ ਦਾ ਹੋਊ ਉਦੋਂ ਅੰਮ੍ਰਿਤ ਛਕਾਵਾਂਗੇ ਅਜੇ 9 ਸਾਲ ਦਾ ਉਹ ਬੱਚੇ ਨੂੰ ਜਪਜੀ ਸਾਹਿਬ ਯਾਦ ਸੀ ਜਾਂ ਪੜ੍ਹ ਲੈਂਦਾ ਸੀ ਗੁੜਕੇ 'ਤੇ ਬਾਕੀ ਬਾਣੀਆਂ ਨਹੀਂ ਸੀ ਅਜੇ ਉਹ ਕਹਿੰਦੇ ਜਦੋਂ ਵੱਡਾ ਹੋਏਗਾ ਉਦੋਂ ਅਜੇ 5 ਬਾਣੀਆਂ ਨਹੀਂ ਕਰ ਸਕਦਾ ਅੰਮ੍ਰਿਤ ਨਹੀਂ ਛਕਾਉਣਾ ਆ ਸੁਣਿਓ ਬੀਬੀਓ ਵੀਰੋ ਮੈਂ ਉਹ ਬੀਬੀ ਦੀ ਗੱਲ ਸੁਣ ਕੇ ਹੈਰਾਨ ਹੋ ਗਿਆ ਮੰਤ ਜੀ ਉਹ 5 ਪਿਆਰਿਆਂ ਨੂੰ ਹੱਥ ਜੋੜ ਕੇ ਕੀ ਕਿਹਾ ਬੀਬੀ ਨੇ ਕਹਿੰਦੀ 5 ਪਿਆਰਿਓ ਤੁਸੀਂ ਕਹਿੰਦੇ ਹੋ 14-15 ਸਾਲ ਦਾ ਹੋਊ ਜਦੋਂ 5 ਬਾਣੀ ਉਦੋਂ ਅੰਮ੍ਰਿਤ ਛਕਾਵਾਂਗੇ ਅਤੇ 5 ਪਿਆਰਿਓ ਗੁਰੂ ਦੇ ਲਾਲੋ ਜੇ ਮੇਰਾ ਬੱਚਾ ਉੱਥੋਂ ਤੱਕ ਪਹੁੰਚਣ ਤੋਂ ਪਹਿਲਾਂ ਹੀ ਚੜ੍ਹਾਈ ਕਰ ਗਿਆ ਗੱਲ ਸੁਣਿਓ ਕੋਈ ਕਹਿੰਦਾ ਆਪਣੀ ਵੇਖੋ ਆਪਣੇ ਬੱਚਿਆਂ ਲਈ ਕਹਿੰਦਾ ਕੋਈ ਉਹਨੇ ਕਿਹਾ 5 ਪਿਆਰਿਓ ਜੇ ਪਹਿਲੇ ਹੀ ਚੜ੍ਹਾਈ ਕਰ ਗਿਆ ਅਤੇ ਕਲਗੀਆਂ ਵਾਲੇ ਨੇ ਜਦੋਂ ਕਿਹਾ ਇਹ ਨਿਗੋਰਾ ਆ ਗਿਆ ਅਤੇ ਮੈਂ ਫਿਰ ਕਹਿ ਦਿਆਂਗੀ ਮੈਂ ਤਾਂ ਖੜਿਆ ਸੀ 5 ਪਿਆਰਿਆਂ ਕੋਲ ਤੇਰੇ 5 ਪਿਆਰਿਆਂ ਨੇ ਅੰਮ੍ਰਿਤ ਦੀ ਦਾਤ ਦਿੱਤੀ ਨਹੀਂ ਹਾਏ ਹਾਏ ਗੱਜ ਕੇ ਕਹਿ ਦਿਓ ਸਤ ਯਕੀਨ ਜਾਣਿਓ ਜੀ 5 ਪਿਆਰੇ ਸਹਿਬਾਨ ਵੀ ਉਸ ਵੇਲੇ ਸੋਚੀ ਪੈ ਗਏ ਵੀ ਵਾਕਈ ਵੀ ਅਸੀਂ ਨਾ ਕਰ ਰਹੇ ਹਾਂ ਅਤੇ ਜ਼ਰੂਰੀ ਤਾਂ ਨਹੀਂ ਨਾ ਹੁਣ ਆਦਮੀ ਹਾਂ ਇੱਕਦਮੀ ਵੀ ਜੇ ਬਾਈ ਚਾਂਸ ਇਹ ਬੱਚਾ ਹੁਣ 10-11 ਸਾਲ ਦਾ ਹੋ ਕੇ ਮੰਨ ਲਓ ਚੋਲਾ ਕਿਤੇ ਬਦਲ ਗਿਆ ਅਤੇ ਨਿਗੋਰਾ ਗਿਆ ਅਤੇ ਜੇ ਉੱਤੋਂ ਲਾਂਭਾ ਮਿਲਿਆ ਵੀ ਤੇਰਾ ਬੱਚਾ ਨਿਗੋਰਾ ਆ ਗਿਆ ਅਤੇ ਫਿਰ ਉਹਨੇ ਜਿਹੜੀ ਗੱਲ ਕਹੀ ਵੀ ਮੈਂ ਕਹਿ ਦਿਆਂਗੀ 5 ਪਿਆਰੇ ਸਹਿਬਾਨ ਕੋਲ ਖੜਿਆ ਸੀ ਤੇਰੇ 5 ਪਿਆਰੇ ਸਹਿਬਾਨ ਨੇ ਨਹੀਂ ਛਕਾਇਆ ਯਕੀਨ ਜਾਣਿਓ 5 ਪਿਆਰਿਆਂ ਨੇ ਆਖਿਆ ਬੀਬੀ 15 ਮਿੰਟ ਰੁਕ ਜਾ 5 ਪਿਆਰੇ ਇੱਕ ਸਾਈਡ 'ਤੇ ਹੋ ਕੇ ਮਤਾ ਕੀਤਾ ਇਹ ਕਈ ਵਾਰੀ ਮੌਕੇ 'ਤੇ ਕੋਈ ਗੱਲ ਬਣ ਜਾਏ ਅਤੇ 5 ਪਿਆਰੇ ਫਿਰ ਮਤਾ ਕਰਦੇ ਆਪਸ 'ਚ ਔਰ 5 ਪਿਆਰਿਆਂ ਨੇ ਜਿਹੜਾ ਮਤਾ ਕੀਤਾ ਜੀ 5 ਪੌੜੀਆਂ ਪੜ੍ਹ ਕੇ ਸਤਿਗੁਰੂ ਬਾਜਾਂ ਲੱਗੇ ਅਰਦਾਸ ਕਰਕੇ ਵੀ ਮਹਾਰਾਜ ਆਹ ਬੀਬੀ ਦਾ ਵੀ ਸੱਚ ਹੈ ਕਹਿਣਾ ਸਾਡਾ ਵੀ ਸੱਚ ਹੈ ਕਹਿਣਾ ਅਤੇ ਮਹਾਰਾਜ ਤੁਸੀਂ ਵਰਤੋ ਹੁਣ ਇੱਥੇ ਕੀ ਹੱਲ ਕੱਢੀਏ ਮਤਾ ਕੀਤਾ ਇੱਕ ਸੈਡ 'ਤੇ ਹੋ ਕੇ 10 ਮਿੰਟ ਮਤਾ ਕਹਿੰਦੇ ਸਲਾਹ ਕੀਤੀ ਮਤਾ ਕੀਤਾ ਗੁਰੂ ਅੱਗੇ ਅਰਦਾਸ ਕਰਕੇ ਗੁਰੂ ਨੂੰ ਨਾਲ ਲੈ ਕੇ ਅਤੇ 10-15 ਮਿੰਟ ਮਤਾ ਕਰਕੇ ਨਾ ਉਹ 5 ਪਿਆਰੇ ਸਹਿਬਾਨ ਬੀਬੀ ਕੋ ਆ ਗਏ ਇਹ ਮੈਨੂੰ ਬੀਬੀ ਨੇ ਭਜਨ ਸੁਣਾਇਆ ਅਤੇ ਆ ਕੇ ਉਹ ਬੀਬੀ ਨੂੰ ਕਹਿੰਦੇ ਬੀਬੀ ਇੱਕ ਹੱਲ ਕੱਢਿਆ ਅਸੀਂ 5 ਨੇ ਗੁਰੂ ਅੱਗੇ ਅਰਦਾਸ ਕਰਕੇ ਇੱਕ ਹੱਲ ਕੱਢਿਆ ਅਤੇ ਬੀਬੀ ਕਹਿੰਦੀ ਕੀ 5 ਪਿਆਰੇ ਸਾਹਿਬ ਕਹਿੰਦੇ ਬੀਬੀ ਅੰਮ੍ਰਿਤ ਛਕਾ ਦਿੰਦੇ ਹਾਂ ਅੰਮ੍ਰਿਤ ਛਕਾ ਦਿੰਦੇ ਹਾਂ ਅਤੇ ਆਹ ਹੱਲ ਕੱਢਿਆ ਕਿ ਜਪਜੀ ਸਾਹਿਬ ਬੱਚਾ ਕਰ ਲੈਂਦਾ 9 ਸਾਲ ਦਾ ਅਤੇ ਆਹ ਹੱਲ ਅਸੀਂ ਕੱਢਿਆ ਮਤਾ ਕੀਤਾ ਕਿ ਜਦ ਤੱਕ ਇਹ ਬਾਕੀ ਦੀਆਂ 4 ਬਾਣੀਆਂ ਬੱਚਾ ਨਹੀਂ ਪੜ੍ਹਦਾ ਨਹੀਂ ਕਰ ਲੈਂਦਾ ਆਹ ਹੱਲ ਕੱਢਿਆ ਬੀਬੀ ਫਿਰ ਤੂੰ ਇਹਨੂੰ ਚੌਂਕੜਾ ਮਰਵਾ ਕੇ 4 ਬਾਣੀਆਂ ਸਰਵਣ ਕਰਾਉਣੀਆਂ ਨੇ ਕੱਲ੍ਹ ਵੇਖਿਓ ਜ਼ਰਾ
ਵੀ ਤੂੰ ਜਾਪ ਸਾਹਿਬ ਸਰਵਣ ਕਰਾਉਣਾ, ਤੂੰ ਤੈ ਪ੍ਰਸ਼ਾਦ ਸਵਈਏ ਸਰਾਵਕ ਸੁਧ ਸਮੂਹ ਸਿਧਾਨ ਵਾਲੇ ਸ਼੍ਰੀ ਚੌਪਈ ਸਾਹਿਬ ਆਨੰਦ ਸਾਹਿਬ ਵੱਡਾ। ਹੁਣ ਬੀਬੀਓ ਆ ਜੇ ਬਾਰਡਰ ਟੱਪਣ ਵਾਲੀ ਗੱਲ ਵੀਰੋ ਸੁਣਿਓ, ਇਹਨੂੰ ਕਹਿੰਦੇ ਜੇ ਬਾਰਡਰ ਟੱਪਣਾ। ਅਸੀਂ ਆਪਣੇ ਲਈ ਸੋਚਦੇ ਹਾਂ ਛਕੀਏ ਨਾ, ਉਹ ਬੀਬੀ ਨੂੰ ਪੰਜ ਪਿਆਰੇ ਕਹਿੰਦੇ ਵੀ ਬੋਲ ਬੀਬੀ ਹੁਣ ਛਕਾਉਂਦੇ ਹਾਂ, ਜਪਜੀ ਸਾਹਿਬ ਆਪ ਕਰ ਲਏ ਚਾਰ ਬਾਣੀਆਂ ਕਰਾਏਗੀ ਸਰਵਣ ਬਾਕੀ ਦੀਆਂ। ਸੰਗਤ ਜੀ ਉਹ ਬੀਬੀ ਨੇ ਮੈਨੂੰ ਬਚਨ ਸੁਣਾਇਆ, ਕਹਿੰਦੀ ਮੈਂ ਮਨ 'ਚ ਸੋਚਿਆ ਉਹ ਕੱਪੜੇ ਵੀ ਤਾਂ ਧੋਨੀ ਆ, ਉਹ ਘਰ ਭਾਂਡੇ ਵੀ ਤਾਂ ਮਾਂਜਦੀ ਆ, ਸਫਾਈਆਂ ਵੀ ਤਾਂ ਕਰਦੀ ਆ, ਘਰ ਦੀ ਰੋਟੀ ਵੀ ਤਾਂ ਪਕਾਉਂਦੀ ਆ, ਆਏ ਗਏ ਨੂੰ ਵੀ ਅਟੈਂਡ ਕਰਦੀ ਆ, ਅਤੇ ਜੇ ਮੈਂ ਇੱਕ ਆਪਣੇ ਬਾਜਾਂ ਵਾਲੇ ਵਾਸਤੇ ਅੱਧਾ ਘੰਟਾ ਬੱਚੇ ਨੂੰ ਚਾਰ ਬਾਣੀਆਂ ਸਰਵਣ ਕਰਾ ਦਿਆਂਗੀ, ਜੇ ਆਹ ਟਾਈਮ ਕੱਢ ਲਾਂਗੀ ਜਿੱਥੇ ਬਾਕੀ ਨਿਕਲਦੇ ਨੇ ਤਾਂ ਆਹ ਵੀ ਕੱਢ ਲਾਂਗੀ, ਗੱਜ ਕੇ ਆਖੋ ਸਾਧਨਾ। ਬਾਰਡਰ ਸੰਗਤ ਜੀ, ਉਹ ਬੀਬੀ ਨੇ ਪੰਜ ਪਿਆਰੇ ਸਾਹਿਬਾਨ ਨੂੰ ਹਾਂ ਕਰਤੀ, ਪੰਜ ਪਿਆਰਿਓ ਜਦ ਤੱਕ ਇਹ ਬੱਚਾ ਚਾਰ ਬਾਣੀਆਂ ਨਹੀਂ ਗੁਟਕੇ ਸਾਹਿਬ ਤੋਂ ਪੜ੍ਹ ਕੇ ਕਰ ਸਕਦਾ ਤਦ ਤੱਕ ਮੈਂ ਜ਼ਿੰਮੇਵਾਰੀ ਲੈਂਦੀ ਹਾਂ, ਇਹਨੂੰ ਅੰਮ੍ਰਿਤ ਛਕਾਓ, ਮੈਂ ਜ਼ਿੰਮੇਵਾਰ ਲੈਂਦੀ ਹਾਂ ਵੀ ਚਾਰ ਬਾਣੀਆਂ ਮੈਂ ਇਹਨੂੰ ਸਰਵਣ ਕਰਾਵਾਂਗੀ, ਇਹਨੂੰ ਅੰਮ੍ਰਿਤ ਦੀ ਦਾਤ ਦੇ ਦਿਓ, ਮੇਰਾ ਬੱਚਾ ਨਿਗੋਰਾ ਨਾ ਰਹਿ ਜੇ, ਇੱਕ ਜਕਾਰਾ ਦਿਓ ਪਿਆਰ ਦੇ ਨਾਲ। ਆਹ ਬਾਰਡਰ, ਆਹ ਕਿਹੜਾ ਬਾਰਡਰ ਹੈ, ਆ ਇਹਦੇ ਕਰਕੇ ਸਤਸੰਗ ਹੋ ਰਿਹਾ। ਨੋਟ ਕਰੋ ਕਿਤੇ ਅਸੀਂ ਸੋਚਦੇ ਹਾਂ ਗੁਰੂ ਵਾਲੇ ਬਣੀਏ ਨਾ, ਹੁਣ ਆਹ ਇੱਥੇ ਕੀ ਕਹੋਗੇ, ਇੱਥੇ ਆਪਾਂ ਕੀ ਕਹਾਂਗੇ। ਸੰਗਤ ਜੀ ਯਕੀਨ ਜਾਣਿਓ, ਇਹ ਮੈਂ ਪਿਓ ਦੀ ਹਜ਼ੂਰੀ 'ਚ ਬੋਲ ਰਿਹਾ, ਉਹ ਬੀਬੀ ਮੈਨੂੰ ਕਹਿਣ ਲੱਗੀ ਵੀਰ ਜੀ ਪੌਣੇ ਕੁ 8 ਵਜੇ ਬੱਚਾ ਸਕੂਲ ਜਾਂਦਾ, ਅਤੇ ਇਹਨੂੰ ਉਸ ਹਿਸਾਬ ਨਾਲ ਠਾਨੀ ਆ ਕਿ ਜਪਜੀ ਸਾਹਿਬ ਆਪ ਕਰਦਾ, ਅਤੇ ਫਿਰ ਚੌਂਕੜਾ ਮਾਰ ਕੇ ਬਾਨੀ ਆ, ਅਤੇ ਚਾਰ ਬਾਣੀਆਂ ਮੈਂ ਬੋਲ ਕੇ ਇਹਨੂੰ ਸਰਵਣ ਕਰਾਉਂਦੀ ਹਾਂ, ਉਹਦੇ ਬਾਅਦੋਂ ਸਕੂਲ ਭੇਜਦੀ ਹਾਂ, ਤੁਸੀਂ ਸਾਰੇ ਫੈਸਲਾ ਕਰੋ। ਮੇਰੇ ਖਿਆਲ ਨਾਲ ਤਾਂ ਬਾਜਾਂ ਵਾਲਾ ਇਹੋ ਜਿਹੇ ਘਰ ਵਿੱਚ ਦੋਵੇਂ ਮੁੱਠਾਂ ਖੋਲਦਾ ਜਿੱਥੇ ਇਸ ਤਰ੍ਹਾਂ ਪ੍ਰੇਮ ਆ ਜਾਵੇ, ਮੇਰਾ 9 ਸਾਲ ਦਾ ਬੱਚਾ ਵੀ ਨਿਗੋਰਾ ਨਾ ਰਹਿ ਜਾਵੇ। ਆਹ ਲੋੜ ਹੈ ਟੱਪਣ ਦੀ। ਇਹ ਜਿੰਨੀ ਸੰਗਤ, ਅਸੀਂ ਬਾਬਾ ਦੀਪ ਸਿੰਘ ਜੀ ਦੀ ਰੀਸ ਨਹੀਂ ਕਰ ਸਕਦੇ, ਪਰ ਬਾਬਾ ਜੀ ਨੇ ਜਿਹੜਾ ਪਿਆਰ ਕੀਤਾ ਨਾ ਕਲਗੀਆਂ ਵਾਲੇ ਨਾਲ, ਉਹ ਪਛਾਣੋ ਹਰ ਪੱਖ ਵੱਲੋਂ ਪੂਰਾ, ਹਰ ਪੱਖ ਵੱਲੋਂ ਗਰੀਬ ਨਵਾਜ਼ ਪੂਰਾ, ਸੱਚੇ ਪਾਤਸ਼ਾਹ ਉਹਦੇ ਬਣੋ, ਉਹਦੇ ਅੱਗੇ ਵਿਕੋ। ਸੰਤ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਇੱਕ ਬਚਨ ਸੁਣਾਉਂਦੇ ਸੀ, ਉਹ ਨਿਭਾਇਓ, ਅੱਜ ਇਹ ਬਾਰਡਰ ਵੀ ਟੱਪਿਓ, ਪਰਿਵਾਰ ਸਮੇਤ ਗੁਰੂ ਵਾਲੇ ਬਣੋ, ਔਰ ਹਾਂ ਅੱਜ ਹੀ ਹੈ, ਹਾਂ ਅੱਜ ਅੰਮ੍ਰਿਤ ਸੰਚਾਰ ਵੀ ਹੋ ਰਿਹਾ, ਕੋਈ ਮਨ ਬਣ ਜੇ ਆਪ ਜੀ ਜ਼ਰੂਰ, ਜਿਹੜਾ ਕੋਈ ਬੈਠਾ ਹੋਵੇ। ਸੰਗਤ ਜੀ ਸੰਤ ਗੁਰਬਚਨ ਸਿੰਘ ਖਾਲਸਾ ਭਿੰਡਰਾਂਵਾਲਿਆਂ ਦਾ ਬਚਨ ਹੈ, ਮਹਾਂਪੁਰਸ਼ਾਂ ਦਾ, ਕਹਿੰਦੇ ਸੀ ਜੋੜਿਆਂ ਦੀ ਸੇਵਾ ਵੀ ਧੰਨ ਹੈ, ਝਾੜੂ ਦੀ ਸੇਵਾ ਵੀ ਧੰਨ ਹੈ, ਪ੍ਰਸ਼ਾਦੇ ਪਕਾਉਣ ਦੀ ਸੇਵਾ ਵੀ ਧੰਨ ਹੈ, ਟੋਕਰੀ ਢੋਣ ਦੀ ਸੇਵਾ ਵੀ ਧੰਨ ਹੈ, ਪਰ ਕਹਿੰਦੇ ਸਨ ਸਭ ਤੋਂ ਵੱਡੀ ਸੇਵਾ ਧਰਤੀ 'ਤੇ ਕਿਸੇ ਟੁੱਟੇ ਨਿਗੋਰੇ ਨੂੰ ਸਾਧ ਸੰਗਤ ਕਿਤੇ ਗੁਰੂ ਵਾਲਾ ਬਣਾ ਦੇ, ਪ੍ਰੇਰਣਾ ਦੇ ਕੇ ਕਿਸੇ ਟੁੱਟੇ ਨੂੰ ਜੋੜ ਦੇ ਗੁਰੂ ਨਾਲ, ਗੱਜ ਕੇ ਆਖੋ ਸਤਨਾਮ। ਜਿੰਨੀਆਂ ਸੰਗਤਾਂ ਬੈਠੀਆਂ ਜੇ ਨਾ, ਇਹੋ ਜਿਹਾ ਪਿਆਰ ਕਰੋ ਕਿ ਕੋਸ਼ਿਸ਼ ਕਰੋ ਮਹੀਨੇ ਵਿੱਚ ਇੱਕ ਟੁੱਟੇ ਨੂੰ ਗੁਰੂ ਗੋਬਿੰਦ ਸਿੰਘ ਦੇ ਬੇੜੇ 'ਚ ਬਿਠਾਉਣਾ, ਫਿਰ ਵੇਖਿਓ ਤੁਹਾਨੂੰ ਘਰ ਘਰ ਗਾਤਰੇ ਨਜ਼ਰ ਆਉਣਗੇ, ਫਿਰ ਘਰ ਘਰ ਸਿੱਖੀ ਨਜ਼ਰ ਆਊਗੀ। ਆਹ ਬਾਰਡਰ ਟੱਪਣ ਆਉਂਦੇ ਆਪਾਂ, ਗੱਜ ਕੇ ਆਖੋ ਸਤਨਾਮ। ਆਓ 10 ਕੁ ਮਿੰਟ ਹੋਰ ਸੇਵਾ ਲੈਣੀ, ਅਤੇ ਕੋਈ ਵਾਂਝਾ ਨਾ ਰਹੇ। ਗੁਰੂ ਗੋਬਿੰਦ ਸਿੰਘ ਜੀ, ਆਹ ਮੇਰੇ ਅੱਗੇ ਆ ਰੁਕਾ ਆਇਆ ਇੱਕ ਫਤਿਹ ਚੈਨਲ ਨੇ ਭੇਜਿਆ ਕਿ ਦਿੱਲੀ ਦੀਆਂ ਸੰਗਤਾਂ ਵੀ ਇਸ ਪ੍ਰੋਗਰਾਮ ਦਾ ਫਤਿਹ ਚੈਨਲ ਰਾਹੀਂ ਆਨੰਦ ਮਾਣ ਰਹੀਆਂ। ਡਨ ਕੇਬਲ ਹੈ ਦਿੱਲੀ 'ਚ, ਵੱਡਾ ਨੈੱਟਵਰਕ 883 'ਤੇ, ਅਤੇ ਡੀ ਜੀ ਕੇਬਲ 7 ਨੰਬਰ 'ਤੇ। ਦਿੱਲੀ ਦੀਆਂ ਸੰਗਤਾਂ ਵੀ ਆਓ, ਜਿੰਨੀਆਂ ਸੰਗਤਾਂ ਪਿਆਰ 'ਚ ਬੈਠੀਆਂ ਜੇ,
यकीन जाणियो अंदूरियां दी लैन लगी पई जे, लाइना लगियां पईयां जे, हड़ आया पिया जे, ते एक वारी प्यार ना कह दिओ सानू उहो जिहा पूरा मिलिया। अज जिहड़ी चीज़ की जागृति की है सानू बाजां वाले ने पहले की, आखो सतनाम। तुसी लड़की का पक्ष वेख लो, तुसी तंबाकू वाला पक्ष वेख लो, तुसी एड्ज का पक्ष वेख लो, आज चौथा पक्ष अज होर चलता पिया, हरियावल संभालो, वध तो वध बूटे लाओ, हरियावल संभालो। मैं भाई वीर सिंह दीआं किताबां पढ़ के हैरान हो गया, मैं क्या बाजा लिया तू इधर भी पूरा इधरों भी पूरा। अज कहिंदे वी हरियावल संभालो, तुसी एक जकारा गज के देना सुनन तो बाद। बाजा वाले सिखां दी बाणी भी शुद्ध कराते, बाजा वाले सिखां दी बाणी कंठ भी कराते, बाजा वाले सिखां नूं शस्त्र भी सिखाते, बाजा वाले सिखां नूं कीर्तन भी सिखाते। तो मैं पढ़ के हैरान रह गया, बाजा वाले अपने कई सिखां नूं माली का काम सिखाते, माली का काम। मैं ये हुशियारपुर का भाई देऊ सिंह, पढ़ियो भाई वीर सिंह किताबां, हुशियारपुर का होया भाई देऊ सिंह, ओनू गुरु गोबिंद सिंह जी ने बूटे लाउण दा काम, हरियावल संभालण दा काम आप सिखाया, माली दा काम उस सिख दी अवस्था लिखी भाई वीर सिंह जी ने। ये भाई देऊ दी अवस्था लिखी कि हर वेले वाहिगुरु जाप ते सीस दे उत्ते आऊं समझदा सी कि बाजां वाले दा पैरा मेरे नाल ही है, गज के आखो सतनाम। ध्यान धरदा सी महाराज दे चरणा दा, ए भगती करदा सी प्रेम वाली, गुर की मूर्त मन में ध्यान, गुर का शब्द मंत्र अवस्था लिखी भाई वीर सिंह, शब्द की कमाई करता सी, ते सीस ते समझदा सी बाजा ले मेरे हर वेले जिथे मैं जाना वह अंग संगी ने, गज के आखो सतनाम। और उन्हू माली का काम गुरु गोबिंद सिंह सच्चे पातशाह ने आप सिखाया। अज जिन्नियां संगतां प्यार विच बैठियां जे, बस एक जागृति लियाओ कि मैं जिस प्यो का लड़ फड़िया ना, उस तो परे कोई नशा ही नहीं, गज के आखो सतनाम। उस तो परे कोई वड्डा ही नहीं। एक करी वीर बोलियो, एक करी भैणा बोलियो जी प्यार नाल। सतगुर मेरा पूरा, सतगुर मेरा पूरा, सतगुर मेरा गुर में सारे गुरमुख जी, सतगुर मेरा क्यों, वाह मन क्यों, मन क्यों बैराग करेगा, मन क्यों बैराग करेगा, सारिया भैणा मन क्यों, वाह वाह। हाँ जी सतगुर मेरा पूरा, सतगुर मेरा पूरा, सारिया भैणा सतगुर, निर्जर निरूप हो के सुंदर स्वरूप हो, के पूपन के पूप हो के दाता महादान हो, वाह वाह। प्राण के बचैया दूत पूत के दिवैया, अनकलगिया ला रोग सोग के मिटैया, कि तो मानी महामान हो, विद्या के विचार हो,
अवदेव अवतार हो, किसिदता की सूरत हो, किसुदता की शान हो, जो बन के जाल हो, जो बन के जाल हो, कि काल हूं के काल हो, के शत्रण के सूल हो, के मित्रण के प्राण हो, सतगुर मेरा पूरा, सतगुर मेरा पूरा, सारियां भैणा सतगुर पूरा, सतगुर की ऐसी वड्याई, सतगुर की ऐसी वड्याई, पुत्र कलत्र, पुत्र कलत्र विच गत पाई, सतगुर मेरा पूरा, सतगुर मेरा पूरा, सतगुर मेरे लालन की शोभा, समाप्ति कर रहे हैं क्योंकि बड़ी स्टेज है तो सारिया ने ही हाजरियां भरनी है। दिल्ली तो साढ़े ज्ञानी हेम सिंह होर रूहां सैकटरी साहब दसणगे। दास मेन अज मन की बड़ी भावना सी कि कीर्तन दे विच पटना साहब की यात्रा करिए, ते वो सबजैक्ट फिर जेड़ा कोई होर चल पैंदा कई वारी के प्यो कौन है, किसे पक्ष तो वेख लो, ये सिर्फ बनो, उन्हूं समर्पित होके वेखो। एडी प्यारी पढ़ाई जे समर्पित होके शरण आ जाओ ना, लेखे लुखे वो चरणा च ही है, आखो साधना फिर लेखे लुखे वो चरणा च ही है, वो दी ड्यूटी है। भाई गुरदास जी ने कहा दो जगह लेखे लै जांदा, भावें सपने च कट दे भावें चरणा दे विच दुख साडे लै लवे, आखो सतनाम। जिथे सिख समर्पित हो जाए, मैं पेखियो री ऊचा मोहन सब ते ऊचा। ए जदों महाराज माछीवाड़े तो पिता जी नंगे पैरी, ना जोड़ा ना घोड़ा ना ताज ना बाज, उस समा उस तो बाद जो अगे आए ना राय कोट राय कला, तो उत्थे एक चौधरी शमीर है जी, उन्हें दुध पियाया पिता जी ने दुध, आऊं डोलू च लैके आना गिलास पा के देना भी ठंडा भी ना हो जाए गर्म पीण। तीजा के चौथा दिन सी रोज दुध लिया, इन्ना ही क्या दुध छकदे हैं सतगुरु, अज एक बेनती करनी है
पिता जी कहिंदे दस चौधरी शमीर, कहिंदा जी मेरी 84 कट दिओ, आखो सतना मेरा जन्म मरण कट दिओ, जन्म मरण मेरा कटिया जावे। मेरे पिता जी कहिंदे है तुहाडे मेरे पिता गुरु गोबिंद, कहिंदे कल आई अगले दिन फिर दुध लैके आया। ये सारे पिंड ने जी लम्मा जटपुरा रायकोट रायकला, ये उत्थों का जिक्र है। जदों दुध छकाया तो उन्हें फिर केस लाता, फैल लाती अपनी, महाराज जी कल बेनती की थी। पिता जी दुध छकते पे, गुरु गोबिंद सिंह कहिंदे की बेनती? कहिंदा जी मैं कहा सी मेरा जन्म मरण कट दिओ, ते बाजां ले दुध छकदे छकदे हस के कहिंदे कहिंदे तेरा काम राती करते दिता है, आखो सत महाराज कहिंदे तेरा काम राती करते दिता है। वह बड़ा रहान कहिंदे महाराज मैं समझिया नहीं, बाबा जाले ने ऐ दखता दुध का गिलास थले, दुध का गिलास रख के ना ए राइटर ने इंज हथ लिखे है, कहिंदे बाजां ले ना इंज हथ करके कहिंदे है, वह कहिंदे रात कुछ नहीं बीतिया तेरे नाल, इंज कहिंदे रात कुछ नहीं बीतिया, कुछ नहीं वेखिया राती। वह हाथ जोड़ के कहिंदा महाराज दो सुपने वेखे, आखो सतना दस फिर की वेखे सुपने? कहिंदा महाराज पहला सुपना वेख्या भैड़ी तो भैड़ी जून विच मैं जन्म लिया। सुनियो कोई बर्तन डिग पिया, कोई बर्तन डिग पिया, खड़ाक होया तो सुपना टुट गया। तो महाराज मैं वेख्या जो उठन का टाइम नहीं, तो जो मैं फिर सुता तो दूजा सुपना फिर आया, उहदे च की वेख्या? कहिंदा जी वह भी ओह वेख्या भी भैड़ी तो भैड़ी जून च मैं जन्म लिया, तो तुहाडा मेरा बाजां वाला मुख च बोलिया कहिंदे चौधरी शमीर ये दो सुपनिया च जिन्नियां जूना वेखिया जन्म लिया ये सारियां तू शरीर करके लैणियां सी, गुरु नानक दे घर की सेवा का सदका सारियां ही सुपने च कटियां गईयां ने। आए प्यो इन्हां चीज़ां नूं पढ़न तक सीमित ना रखो, जिस नूं तेरी नज़र ना लेखा जिथे आ जाए ना मौज विच शरणी डिगो, समर्पित होवो, इस तरह दे समर्पित होवो कि बाबा जी मेरा दीवा जगा दिओ, ते फिर इहो जे समर्पित होवो कि मेरे कोलों फिर सेवा लो होर दीवे जगाउण दी, गज के आखो सतनाम। सब अमृतधारी बणो, परिवारां समेत एक निक्के पैसे की चिंता ना लाओ कि 18 साल की कुड़ी है इनू अमृत छकावा, पता नहीं मुंडा किहो जिहा लभे। मैं गुरु की जूरी चो दी कृपा ना कहना, समर्पित होके वेखो 18 साल 19 साल की धी है उन्होंने भी अमृत छका दो, तुहानू वर लभण की लोड़ नहीं, तुहाडी कुड़ी का रिश्ता बाजां वाला लभेगा, गुरु गोबिंद सिंह लभणगे, गज के आखो सतनाम। वो समर्थ ने, वह सब कुछ कर सकते ने। ये जितनिया संगतां बैठिया जे उस पिता नूं समर्पित होइए उही प्यार है। हुण मैं खीर ते समाप्ति करन लगे हाँ कि जिहड़ा अज विशा चल पिया गुरु पूरा, जिहड़ी गल चल पई है कि जिस तों गौरमेंटां अज जागृत कर रही हैं, उन्हें पहले ही सब कुछ किया। वो कौन है साडा प्यो जिहड़ी एक 9 साल के बच्चे की गल सुनी बार्डर टप के, इस तरह समर्पित कि सारा पंडाल तो घर प्रोग्राम बैठे जड़े वेख रहे सारे एक मिनट लई जरूर झाती पाओ कि अपने पैर, क्योंकि गल ना गुस्सा ना करो ता भी मंजिल नहीं मिलती, सारे झाती पायो अपने पैर एको बेड़े च ही है ना, दोवें च ते नहीं है, आखो सतना गुस्सा नहीं करना। कई कड़ा भी पाया हुंदा मौली भी बनी हुंदी है, संगत च फील ना करो। मैं उत्थे गया जी लखनऊ, मैनू किसी के घर चाह पानी सी, उत्थे एक सज्जन आया, मैं कहना पूरी टौरदार पग उन्हें बन्नी साध संगत, मैं कुर्सी बैठा वही कुर्सी ते बैठा, मैनू उन्हें कहा जी वीर जी वाहिगुरु जी का खालसा, 6 इंच मेरे तो लंबा चौड़ा बंदा, उन्हें फतेह मैनू बुलाई, तो कई बार फतेह के नाल बंदा ना वो हाथ मिला देता, उन्हें फतेह बुलाती नाल मैनू हाथ मिलाता, जदों हाथ मिलाता ना तो चार पांच मुंदरियां इधर एक दो इधर, मैं क्या भाजी मुंदरियां बड़िया पाई हुई जे, वो नाल ही हाथ खिंची जाए भी चंगा हाथ मिला लिया इन्हों, मैं क्या कोई नहीं यार तेरे अपने ही आप भाई आ मुंदरियां बड़िया नहीं वैसे ही, मैं क्या भी एक अद्धी रही तो वह भी नहीं पाई सुचमता करके, तैं बड़िया पाई माड़ा दस। फिर जदों उन्हें दसिया तो फिर दुख होया भी आ नग पाया
ਇਹ ਪਾਉਣ ਨਾਲ ਬੱਚਿਆਂ ਦਾ ਰਿਸ਼ਤਾ ਹੋ ਜਾਂਦਾ, ਇਹ ਨਗ ਪਾਇਆ ਇਹਦੇ ਨਾਲ ਜਿਹੜੀ ਕਮਾਈ ਵਿੱਚ ਬਰਕਤ ਪੈ ਜਾਂਦੀ ਹੈ, ਇਹ ਨਗ ਪਾਇਆ ਇਹਦੇ ਨਾਲ ਕਿਸੇ ਨੇ ਫਲਾਣਾ ਕੋਈ ਸਾਡਾ ਕੰਮ ਬੰਨਿਆ ਉਹ ਖੁੱਲ੍ਹ ਜਾਂਦਾ। ਇਹ ਮੈਂ ਪਿਓ ਦੀ ਝੂਰੀ 'ਚ ਕਹਿ ਰਿਹਾ ਜੇ, ਬਾਬਾ ਈਸ਼ਵਰ ਸਿੰਘ ਜੀ ਦੇ ਬਚਨ ਸੰਭਾਲੋ। ਬਾਬਾ ਈਸ਼ਵਰ ਸਿੰਘ ਕਲੇਰਾਂ ਵਾਲਿਆਂ ਦੇ ਉਹ ਕਹਿੰਦੇ ਸੀ, ਸਿੱਖ ਪੰਜ ਬਾਣੀਆਂ ਦਾ ਨਿਤਨੇਮ ਕਰੇ, ਸੁਖਮਨੀ ਸਾਹਿਬ ਦੇ ਪਾਠ ਦੀ ਹਾਜ਼ਰੀ ਲਾਵੇ, ਜਿਹੜਾ ਨੇੜੇ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਕੇ ਪਰਿਕਰਮਾ ਕਰਕੇ ਅਰਦਾਸ ਕਰਕੇ ਕਾਰੋਬਾਰ 'ਤੇ ਜਾਵੇ, ਉਸ ਦਿਨ ਦੇ ਸਾਰੇ ਮੰਦੇ ਕਰਮ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਆ ਜਾਂਦੇ ਹੈ। ਇਹ ਉਹ ਘਰ ਹੈ। ਔਰ ਸੰਤ ਅਤਰ ਸਿੰਘ ਮਸਤੂਆਣੇ ਵਾਲਿਆਂ ਦਾ ਬਚਨ, ਜੇ ਉਹਨਾਂ ਦਾ ਬਚਨ ਹੈ, ਸੂਰਜ ਦੀ ਟਿੱਕੀ ਨਿਕਲਣ ਤੋਂ ਪਹਿਲਾਂ ਜਿਸ ਘਰ ਵਿੱਚ ਇੱਕ ਸੁਖਮਨੀ ਸਾਹਿਬ ਦੇ ਪਾੜ ਦੀ ਹਾਜ਼ਰੀ ਲੱਗ ਜੇ, ਉਹਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਇਹ ਸੰਗਤ ਜੀ, ਤੁਸੀਂ ਇੰਨੇ ਅਮੀਰ ਹੋ, ਕਿਸੇ ਨੂੰ ਨਿੰਦਿਓ ਵੀ ਨਾ। ਕੋਈ ਕਰਦਾ ਆਪਣੇ ਧਰਮ 'ਚ ਕਰੇ, ਮੁਬਾਰਕ ਹੈ, ਪਰ ਤੁਸੀਂ ਜਿੰਨੀਆਂ ਸੰਗਤਾਂ ਬੈਠੀਆਂ ਜੇ, ਤੁਸੀਂ ਸਵੇਰੇ ਅਖਬਾਰ ਵੇਲੇ ਸਭ ਤੋਂ ਪਹਿਲਾਂ ਆਪਣੀ ਰਾਸ਼ੀ ਨਹੀਂ ਪੜ੍ਹਨੀ, ਆਖੋ ਸਤਨਾਮ। ਇਹ ਨਹੀਂ ਵੇਖਣਾ ਮੇਰੀ ਰਾਸ਼ੀ 'ਚ ਕੀ ਲਿਖਿਆ। ਸਾਡਾ ਪਿਓ ਹੈ ਵੀ ਰਾਸ਼ੀਆਂ ਸਭ ਉਹਦੇ ਚਰਨਾਂ 'ਚ ਹੈ। ਮੈਨੂੰ ਆ ਚਾਰ ਦਿਨ ਪਹਿਲੇ ਮਹੰਤ ਕਰਮ ਜੀ ਸੀ ਚਿੱਠੀ ਆਈ ਹੈ, ਜਗਰੂਪ ਕੌਰ ਨਾਂ ਉਹ ਬੀਬੀ ਦਾ, ਅਤੇ ਇੱਧਰ ਗੁਰਦਾਸਪੁਰ ਦੀ ਹੈ। ਉਹ ਚਿੱਠੀ 'ਚ ਉਹਨੇ ਬੜੀਆਂ ਮਿਸਾਲਾਂ ਦੇ ਕੇ ਇੱਕ ਚੀਜ਼ ਲਿਖੀ, ਕਹਿੰਦੀ ਜਿਹਨੂੰ ਗ੍ਰਹਿਵਾਂ ਦਾ ਵਹਿਮ ਹੋਵੇ, ਵੀ ਫਲਾਣਾ ਗ੍ਰਹਿ ਭਾਰ ਹੈ, ਜਿਹਨੂੰ ਗ੍ਰਹਿਵਾਂ ਦਾ ਵਹਿਮ ਹੋਵੇ, ਉਹਨੇ ਚਿੱਠੀ 'ਚ ਦੱਸਿਆ, ਕਹਿੰਦੇ ਬਾਬਾ ਟਲ ਰਾਏ ਸਾਹਿਬ ਦੇ ਅਸਥਾਨ 'ਤੇ ਅਰਦਾਸ ਕਰਦੇ ਬਾਬਾ ਟਲ ਰਾਏ ਜੀ ਨੂੰ ਛੇਵੇਂ ਪਾਤਸ਼ਾਹ ਨੇ ਬਚਨ ਕੀਤਾ ਸੀ, 9 ਸਾਲ ਉਮਰ ਹੈ ਬਾਬਾ ਟਲ, ਉਹ ਤੈਨੂੰ ਦੁਨੀਆ ਇੰਨੀ ਨਮਸਕਾਰ ਕਰੇਗੀ, 9 ਦੇ 9 ਗ੍ਰਹਿ ਤੇਰੇ ਚਰਨਾਂ 'ਚ ਹਾਜ਼ਰੀ ਭਰਨਗੇ। ਇਹ 9 ਦੇ 9 ਗ੍ਰਹਿ ਤੇਰੇ, ਜਿਹੜਾ ਤੇਰੇ ਕੋਲ ਆਜੂਗਾ ਉਹਨੂੰ ਗ੍ਰਹਿਵਾਂ ਵਾਲੇ ਪਾਸੇ ਜਾਣ ਦੀ ਲੋੜ ਨਹੀਂ, ਗੱਜ ਕੇ ਆਖੋ ਸਤਨਾਮ। ਰਾਸ਼ੀਆਂ ਵਾਲੇ ਬੰਨੇ ਜਾਣ ਦੀ ਲੋੜ ਨਹੀਂ। ਇਹ ਚੀਜ਼ਾਂ ਮਾੜੀਆਂ ਮਾੜੀਆਂ ਅੱਜ ਲੋੜ ਨੇ। ਕਿਸੇ ਵੇਲੇ ਵੀ ਕੋਈ ਇਹੋ ਜਿਹੀ ਚੀਜ਼ ਤੁਹਾਨੂੰ ਪ੍ਰਭਾਵਿਤ ਨਾ ਕਰ ਜੇ, ਗੱਜ ਕੇ ਆਖੋ ਸਤਨਾਮ। ਇਹ ਜ਼ਰੂਰੀ ਹੈ। ਜਿੰਨੀਆਂ ਸੰਗਤਾਂ ਬੈਠੀਆਂ ਜੇ, ਮੈਂ ਇੱਕ ਸੱਜਣ ਨੂੰ ਪੁੱਛ ਲਿਆ ਸੀ, ਮਾੜਾ ਜਾਣਾ, ਮੈਂ ਇੱਕ ਸੱਜਣ ਨੂੰ ਪੁੱਛਿਆ, ਵਾ ਇਹ ਬੋਲ ਕੇ ਮੈਂ ਸਮਾਪਤੀ ਕਰਨ ਲੱਗਾ। ਇੱਕ ਸੱਜਣ ਨੂੰ ਮੈਂ ਕਿਹਾ, ਯਾਰ ਇਹ ਰਾਸ਼ੀਆਂ ਗਿਣਦੇ ਕਿੱਥੋਂ ਹੈ, ਰਾਸ਼ੀ ਕਿੱਥੋਂ ਗਿਣਦੇ ਹੈ? ਮੈਨੂੰ ਕਹਿੰਦਾ ਜੀ, ਨਾਂ ਦੇ ਪਹਿਲੇ ਅੱਖਰ ਤੋਂ ਗਿਣਦੇ ਹੈ। ਮੈਂ ਕਿਹਾ ਮੇਰਾ ਨਾਂ ਗੁਰਗਬਾਲ ਸਿੰਘ ਹੈ, ਮੇਰੀ ਕਿਹੜੀ ਰਾਸ਼ੀ ਹੋਈ? ਮੈਨੂੰ ਕਹਿੰਦਾ ਜੀ, ਤੁਹਾਡੀ ਕੁੰਭ ਰਾਸ਼ੀ ਹੋਈ, ਤੁਹਾਡੀ ਰਾਸ਼ੀ ਕੁੰਭ ਬਣਦੀ ਹੈ, ਨਾਂ ਦੇ ਪਹਿਲੇ ਅੱਖਰ ਤੋਂ ਰਾਸ਼ੀ ਗਿਣਦੇ ਹੈ। ਹੁਣ ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਜੇ ਮੰਨ ਲਓ ਕੁੰਭ ਰਾਸ਼ੀ ਹੈ ਗੱਗੇ ਗੁਰਗਬਾਲ ਸਿੰਘ ਗੱਗਾ ਅੱਖਰ ਦੀ, ਅਤੇ ਗੱਗੇ ਅੱਖਰ 'ਤੇ ਕਰੋੜਾਂ ਬੰਦੇ ਨੇ ਹਿੰਦੁਸਤਾਨ 'ਚ, ਕਰੋੜਾਂ ਬੰਦੇ ਗੱਗੇ ਅੱਖਰ ਦੇ, ਤੁਸੀਂ ਮੰਨਦੇ ਹੋ ਕਿ ਸਾਰਿਆਂ ਦੇ ਕਰਮ ਇੱਕੋ ਜਿਹੇ ਹੋ ਗਏ? ਆਖੋ ਸਤਨਾਮ। ਜੇ ਕੁੰਭ ਰਾਸ਼ੀ 'ਚ ਲਿਖਿਆ ਅੱਜ ਸਫ਼ਰ ਨਹੀਂ ਕਰਨਾ, ਹੁਣ ਸਾਰਿਆਂ ਦੇ ਕਰਮ ਇੱਕੋ ਜਿਹੇ ਹੋ ਗਏ? ਇਹ ਆਪਾਂ ਇਹਨਾਂ ਦੀਵਾਨਾਂ 'ਚ ਆ ਕੇ ਇਹੋ ਜਿਹੀ ਜਾਗਰਤੀ ਲਿਆਉਣੀ ਹੈ ਕਿ ਇੱਕ ਪੂਰੇ ਅੱਗੇ ਮਨ ਵੇਚਣਾ, ਗੱਜ ਕੇ ਆਖੋ ਸਤਨਾਮ। ਇਹ ਜਿੰਨੀਆਂ ਸੰਗਤਾਂ ਬੈਠੀਆਂ ਜੇ, ਇਹਨੂੰ ਦੂਜੇ ਬੰਨੇ ਨਾ ਖੜਿਓ। ਜਿਹੜੇ ਨਾਂ ਦੇ ਪਹਿਲੇ ਅੱਖਰ ਤੋਂ ਰਾਸ਼ੀ ਗਿਣਦੇ ਆ ਨਾ, ਇਹ ਮੈਂ ਪ੍ਰੇਰਨਾ ਲਈ ਬੋਲ ਰਿਹਾ। ਆਪਾਂ ਜਿਹੜਾ ਨਾਂ ਦਾ ਪਹਿਲਾ ਅੱਖਰ ਉੱਥੋਂ ਜੇ ਰਾਸ਼ੀ ਗਿਣੀਏ ਨਾ, ਤਾਂ ਫਿਰ ਫੀਲ ਨਾ ਕਰਨਾ, ਰਾਸ਼ੀ ਰਾਮ ਜੀ ਦੀ ਵੀ ਇੱਕੋ ਹੀ ਹੈ ਅਤੇ ਰਾਵਣ ਦੀ ਵੀ ਇੱਕੋ ਹੀ। ਆਖੋ ਸਤਨਾਮ। ਰਾਸ਼ੀ ਇੱਕੋ ਹੀ ਹੈ ਰਾਮ ਜੀ ਦੀ ਵੀ, ਰਾਵਣ ਦੀ, ਉਹ ਵੀ ਰਾਰਾ ਪੈਂਦਾ, ਉਹ ਵੀ ਰਾਰਾ, ਅਤੇ ਤੁਸੀਂ ਰਾਮ ਜੀ ਵੇਖ ਲਓ, ਉਹ ਅਵਤਾਰ ਹੋਏ ਨੇ ਤ੍ਰੇਤੇ ਦੇ, ਰਾਵਣ ਦੇ ਦੂਜੇ ਕੰਮ ਨੇ, ਰਾਸ਼ੀ ਇੱਕੋ ਹੀ ਹੈ। ਗੱਜ ਕੇ ਆਖੋ ਸਤਨਾਮ। ਜੇ ਆਪਾਂ ਰਾਸ਼ੀ 'ਤੇ ਵਿਸ਼ਵਾਸ ਕਰੀਏ ਤਾਂ ਫਿਰ ਫੀਲ ਨਾ ਕਰਿਓ, ਰਾਸ਼ੀ ਫਿਰ ਕ੍ਰਿਸ਼ਨ ਜੀ ਦੀ ਵੀ ਇੱਕੋ ਹੀ ਬਣਦੀ ਅਤੇ ਕੰਸ ਦੀ ਵੀ ਇੱਕੋ ਹੀ ਬਣਦੀ ਹੈ। ਉਹ ਵੀ ਕੱਕਾ ਅਤੇ ਉਹ ਵੀ ਕੱਕਾ, ਕ੍ਰਿਸ਼ਨ ਜੀ ਦਾ ਵੀ ਕੱਕਾ ਲੱਗਦਾ, ਉਹ ਤਾਂ ਕੰਸ ਦਾ ਵੀ ਕੱਕਾ, ਰਾਸ਼ੀ ਦੋਵਾਂ ਦੀ ਇੱਕੋ ਹੀ ਹੈ। ਪਰ ਕ੍ਰਿਸ਼ਨ ਜੀ ਦੁਆਪਰ ਦੇ ਅਵਤਾਰ ਹੋਏ ਨੇ, ਦਰਗਾਹ 'ਚੋਂ ਕੋਈ ਡਿਊਟੀ ਲੈ ਕੇ ਆਏ ਨੇ ਕਰਨ ਲਈ, ਅਤੇ ਕੰਸ ਦੇ ਕੰਮ ਪੜ੍ਹੀਏ ਤਾਂ ਮਨ ਕੰਬ ਜਾਂਦਾ, ਰਾਸ਼ੀ ਇੱਕੋ ਹੀ ਹੈ। ਇਹ ਜਿੰਨੀਆਂ ਸੰਗਤਾਂ ਦੋ ਚੀਜ਼ਾਂ ਤੋਂ ਆਪ ਜੀ ਦੇ ਨਾਲ ਸਾਂਝ ਪਈ ਹੈ, ਇੱਕ ਤਾਂ ਅੰਦਰ ਹਿਰਦੇ ਦੇ ਪੂਰਾ ਨਸ਼ਾ ਲਿਆ ਕੇ ਬਾਜਾਂ ਵਾਲੇ ਦੇ ਬਣੋ, ਉਹਨਾਂ ਨੇ ਜੋ ਜੋ ਸਾਨੂੰ ਮਰਿਆਦਾ ਦਿੱਤੀ ਉਹਦੇ ਵਿੱਚ ਲਿਆਓ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰੋ ਉਹਦੇ ਬਣੋ,
ਤੇ ਦੂਜਾ ਇੱਕ ਬੇੜੇ 'ਚ ਪੈਰ ਰੱਖਣਾ, ਨਿੰਦਿਆ ਕਿਸੇ ਬੇੜੇ ਦੀ ਨਹੀਂ ਕਰਨੀ, ਗੱਜ ਕੇ ਆਖੋ ਸਤਨਾਮ। ਇੱਕ ਪਿਤਾ ਜੀ ਦੇ ਬਣਦਾ, ਮਹਾਰਾਜ ਕਿਰਪਾ ਕਰਨ ਜੇ ਸੰਗਤ ਦਾ ਦਿਲ ਕਰੇ। ਦੇਖੋ ਮੈਂ ਮਜਬੂਰ ਨਹੀਂ ਕਰਨਾ, ਜੇ ਤੁਹਾਡਾ ਦਿਲ ਕਰੇ ਤਾਂ ਅੱਜ ਬਾਹਾਂ ਖੜੀਆਂ ਕਰਕੇ ਪਿਆਰ ਦਾ ਸਬੂਤ ਦੇ ਦਿਓ ਕਿ ਅੱਜ ਤੋਂ ਬਾਅਦ ਕੋਈ ਦੁੱਖ ਆਵੇ ਸੁੱਖ ਆਵੇ, ਨਿੰਦਿਆ ਕਿਸੇ ਦੀ ਨਹੀਂ, ਦੁੱਖ ਆਵੇ ਸੁੱਖ ਆਵੇ, ਜੇ ਝੋਲੀ ਅੱਡਾਂਗੇ ਧੰਨ ਗੁਰੂ ਗ੍ਰੰਥ ਸਾਹਿਬ ਅੱਗੇ ਅੱਡਾਂਗੇ, ਜਾਂ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਵਾਲਿਆਂ ਦੀ ਸੰਗਤ। ਆ ਜਿਹੜਾ ਕੈਮਰਾ ਮਾਰਿਓ ਫਤਿਹ ਚੈਨਲ ਟਾਈਮ ਟੀਵੀ, ਆ ਹੋਰ ਜਿਹੜੇ ਬਾਣੀ ਨੈੱਟ, ਜਗਾਰਾ ਬੁਲਾਓ ਕੋਈ ਗੱਜ ਕੇ ਜੀ, ਵਾਹ ਵਾਹ। ਦੇਖੋ ਜੀ ਮੇਰਾ ਜਨਮ ਹੈਗਾ 1969 ਦਾ, ਹੈ ਜੀ ਕਿੰਨੇ 56 ਸਾਲ ਦੇ ਹੋ ਗਿਆ, 56 ਸਾਲ ਉਮਰ ਹੋ ਗਈ, ਹੱਥ ਮੇਰੇ ਵੀ ਥੱਕ ਜਾਂਦੇ ਆ, ਹੈ ਜੀ ਅਤੇ ਤੁਸੀਂ ਇੰਨੀ ਜਲਦੀ ਥਕਾ ਤੇ ਜਵਾਨ ਬੈਠੇ ਹੋ, ਤੁਸੀਂ ਇੱਕ ਵਾਰੀ ਗੱਲ ਕਿਉਂ ਵਜਾਓ ਜਗਾਰਾ ਜੀ, ਉਹ ਸ਼ਾਬਾਸ਼ ਸ਼ਾਬਾਸ਼ ਹੋ ਨਿਹਾ ਸ੍ਰੀ ਅਕਾਲ। ਆਓ ਜੀ ਸਮਾਪਤੀ ਹੈ, ਫਿਰ ਬਹੁਤ ਰੂਹਾਂ ਆਪ ਜੀ ਦੇ ਦਰਸ਼ਨ ਕਰਨ ਪਹੁੰਚੀਆਂ, ਜੋ ਮਾਇਆ ਦੇ ਗਏ ਹੋ ਇਹ ਵਿਧਵਾ ਬੀਬੀਆਂ ਦੇ ਮੁੱਖ ਵਿੱਚ, ਦੋ ਹਸਪਤਾਲ ਦੋ ਸਰਾਵਾਂ, ਬਾਬਾ ਦੀਪ ਸਿੰਘ ਦਾ ਜਨਮ ਅਸਥਾਨ, ਭਾਈ ਤਾਰੂ ਸਿੰਘ ਜੀ ਦਾ ਜਨਮ ਅਸਥਾਨ, ਇਹ ਦੋ ਮਹਾਨ ਸ਼ਹੀਦਾਂ ਦੇ ਜਨਮ ਅਸਥਾਨਾਂ ਦੀ ਸੇਵਾ ਬਾਬਾ ਜੀ ਨੇ ਝੋਲੀ 'ਚ ਪਾਈ ਹੈ। ਆਹ ਮੇਰੇ ਹੱਥ ਵੱਲ ਵੇਖ ਲਓ, ਆਹ ਸੀਡੀਆਂ MP3 ਆਪਣਾ VCD DVD ਇਹ ਬਾਹਰ ਸਟਾਲ ਲੱਗਾ, ਕੋਈ ਬਿਜਨਸ ਨਾਲ ਨਹੀਂ, ਜੋ TV 'ਤੇ ਪ੍ਰਕਰਣ ਆਉਂਦੇ ਨੇ ਇਹ ਸਾਰੀਆਂ CDs VCD। ਆ ਸੰਗਤ ਜੀ ਪੈਨ ਡਰਾਈਵ ਮੈਮਰੀ ਕਾਰਡ, ਇਹ 64 ਘੰਟੇ ਦਾ ਕਥਾ ਕੀਰਤਨ ਨਾਲ ਕਿਤਾਬਾਂ, ਇਹ 6ਵੀਂ ਕਿਤਾਬ ਬਾਬਾ ਜੀ ਨੇ ਲਿਖਾਈ ਹੈ, ਗੁਰੂ ਨਾਨਕ ਦੇ ਘਰ ਦੀਆਂ 15 ਕਲਾਸਾਂ, ਇਹ ਰਸਾਲਾ 2 ਮਹੀਨੇ ਬਾਅਦ ਘਰਾਂ 'ਚ ਪਹੁੰਚਦਾ, ਇਹ ਥੈਲੇ ਫਰੀ ਦਿੱਤੇ ਜਾ ਰਹੇ ਹੈ, ਬਾਹਰ ਸਟਾਲ ਲੱਗਾ। ਜਿਹੜੇ ਕੰਘੇ 'ਚੋਂ ਕੇਸ ਨਿਕਲਦੇ ਆ ਨਾ, ਇਹ ਕੇਸ ਕਦੀ ਕੂੜੇ ਡੱਬੇ ਨਾਲ ਸੁੱਟਿਆ ਕਰੋ, ਬਾਜਾਂ ਵਾਲੇ ਦਾ ਹਿਰਦਾ ਦੁਖਦਾ, ਕੇਸ ਜਿਹੜੇ ਕੰਘੇ 'ਚੋਂ ਨਿਕਲਦੇ ਇਹਦੇ 'ਚ ਪਾਓ, ਕੋਈ ਬਾਣੀ ਲਿਖਿਆ ਕਾਰਡ, ਇਹ ਜਦੋਂ ਥੈਲਾ ਭਰ ਜੇ ਲੋਹੇ ਦੇ ਬਾਟੇ ਜਗਨ ਭੇਟ ਕਰਕੇ ਜਲ ਪ੍ਰਵਾਹ ਕਰ ਦਿਓ, ਇਹ ਸੰਗਤਾਂ ਬਾਹਰੋਂ ਬੜੇ ਆਰਾਮ ਨਾਲ ਇਹ ਲੱਗਾ ਰਹੂ। ਅਤੇ ਹੁਣ ਹਾਂਜੀ ਮੈਂ ਭੁੱਲਣਾ ਜਾਵਾਂ ਜੀ, ਨਗਰ ਕੀਰਤਨ ਕਿਸੇ ਨੇ ਭੁੱਲਣਾ ਨਹੀਂ, ਬਹੁਤ ਵੱਡਾ, ਕਿਉਂਕਿ ਇਹ ਜਿਹੜਾ TV 'ਤੇ ਪੱਟੀ ਆ ਰਹੀ ਹੈ ਨਾ ਇਹਨਾਂ ਵੱਲੋਂ, ਗੁਰਮੁਖਾਂ ਵੱਲੋਂ ਮਾਨਕਰਮ ਜੀ ਨਾਲੋਂ, ਉਹ ਪੱਟੀ ਆ ਰਹੀ ਹੈ 350 ਸਾਲ ਧੰਨ ਗੁਰੂ, ਬੋਲੋ ਗੱਜ ਕੇ 350 ਸਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਨਾਲ, ਇਹ 2017 'ਚ ਆ ਰਿਹਾ ਜੀ 5 ਜਨਵਰੀ ਨੂੰ, ਉਹਨੂੰ ਸਮਰਪਿਤ ਸਮਾਗਮ ਅਤੇ ਉਹਨੂੰ ਸਮਰਪਿਤ ਨਗਰ ਕੀਰਤਨ ਕੱਲ੍ਹ, ਜਿਹੜਾ ਜਾਣਾ ਕਿੱਥੇ, ਪਾਉਂਟਾ ਸਾਹਿਬ ਬਾਜਾਂ ਵਾਲੇ ਦੇ ਅਸਥਾਨ 'ਤੇ, ਇਹ ਜਿੰਨੀਆਂ ਸੰਗਤਾਂ ਬੈਠੀਆਂ ਜੇ ਨਾ ਜਿੱਥੇ, ਫਿਰ ਬਾਜਾਂ ਵਾਲੇ ਅਸਥਾਨ ਇਸ ਤਰ੍ਹਾਂ ਵਿਕ ਜਿਆ ਕਰੋ ਵਿਕ ਜਿਆ ਕਰੋ। ਸਭ ਨੇ ਜਿਨ੍ਹਾਂ ਜਿਨ੍ਹਾਂ ਨੂੰ ਮਹਾਰਾਜ ਨੇ ਗੱਡੀਆਂ ਦਿੱਤੀਆਂ ਉਹ ਆਪ ਜੀ ਨੇ ਕਿਰਪਾ ਕਰਨੀ ਹੈ। ਇੱਕ ਭਾਈ ਅਮਨਦੀਪ ਸਿੰਘ ਜੀ, ਉਹ ਸਿਹਤ ਢਿੱਲੀ ਹੋਣ ਕਰਕੇ ਅੱਜ ਆ ਨਹੀਂ ਸਕੇ, ਉਹਨਾਂ ਕਿਹਾ ਸੀ ਮੇਰੀ ਹਾਜ਼ਰੀ ਲਵਾ ਦੇਣਾ, ਇਹ ਮਹਾਂਪੁਰਸ਼ਾਂ ਦੇ ਚਰਨਾਂ 'ਚ ਵੀ, ਸੰਗਤ ਦੇ ਵੀ, ਸਤਿਗੁਰਾਂ ਦੇ ਵੀ ਚਰਨਾਂ ਵਿੱਚ ਥੋੜ੍ਹੀ ਸਿਹਤ ਉਹਨਾਂ ਦੀ। ਅਤੇ ਇੱਕ ਫਰੀਦਾਬਾਦ, ਪਰਸੋਂ ਕੱਲ੍ਹ ਤੋਂ ਫਰੀਦਾਬਾਦ ਦੀਵਾਨ ਸ਼ੁਰੂ ਹੋਣੇ ਨੇ ਭਾਈ ਅਮਨਦੀਪ ਸਿੰਘ ਜੀ ਵੱਲੋਂ, ਕੱਲ੍ਹ ਵੀ ਅਤੇ ਪਰਸੋਂ ਵੀ, ਕੱਲ੍ਹ ਫਤਿਹ 'ਤੇ ਆਏਗਾ ਲਾਈਵ, ਪਰਸੋਂ MH1 ਸ਼ਰਧਾ 'ਤੇ, ਇਸ ਤਰ੍ਹਾਂ ਆਪਣਾ ਐਤਵਾਰ ਵੀ, ਇਹ 3 ਦਿਨ ਪ੍ਰੋਗਰਾਮ ਚੱਲਣਾ। ਇੱਕ ਹੈ 2 ਅਪ੍ਰੈਲ ਨੂੰ ਰੁਕਾ ਆਇਆ ਗਾਂਧੀ ਗਰਾਊਂਡ ਅੰਬਾਲਾ ਛਾਉਣੀ, ਮਹਾਨ ਕੀਰਤਨ ਦਰਬਾਰ ਹੈ ਸ਼ਾਮੀ 6 ਤੋਂ 4 ਵਜੇ ਤੱਕ, ਅੰਬਾਲਾ ਛਾਉਣੀ ਗਾਂਧੀ ਗਰਾਊਂਡ, ਇਹ ਵੀ ਸੇਵਾ ਸਿਮਰਨ ਸੁਸਾਇਟੀ ਹੈ, ਗੁਰੂ ਸਾਹਿਬ ਦੀ ਕਿਰਪਾ ਬਖਸ਼ਿਸ਼, ਸੰਗਤਾਂ ਬੜੇ ਪਿਆਰ ਦੇ ਨਾਲ, 2 ਅਪ੍ਰੈਲ ਜਿਨ੍ਹਾਂ ਨੂੰ ਅੰਬਾਲਾ ਨੇੜੇ ਪਵੇ ਹਾਜ਼ਰੀਆਂ ਭਰਿਓ। ਇਹਦਾ ਨਾਂ ਕੀ ਹੈ ਅੰਬਾਲੇ ਵਾਲੇ ਦਾ? ਹਾਂ ਬ੍ਰਹਮਜੀਤ ਸਿੰਘ ਜੀ ਬੇਨਤੀ ਕਰਦੇ ਨੇ ਅੰਬਾਲੇ ਦੇ ਪ੍ਰੋਗਰਾਮ 'ਤੇ। ਹੁਣ ਮਹੰਤ ਜੀ ਆਪ ਜੀ ਦੇ ਦਰਸ਼ਨ ਕਰਨ, ਸਿਰਫ ਇੱਕ ਵਾਰੀ ਬਹੁਤ ਪਿਆਰ ਦੇ ਨਾਲ ਸਾਰੀ ਸੰਗਤ ਹੱਥ ਜੋੜ ਕੇ ਪਿਤਾ ਜੀ ਦੇ ਚਰਨਾਂ ਵਿੱਚ ਇੱਕ ਵਾਰੀ ਪੜ੍ਹ ਲਓ ਅਤੇ ਫਿਰ ਸਮਾਪਤੀ ਹੈ ਜੀ ਸਾਰੇ। ਸਾਨੂੰ ਆਪਣਾ ਬਣਾ ਲਓ ਗੋਲਾ, ਗੋਲੇ ਬਣਿਓ ਨੌਕਰ ਨਾ ਬਣਿਓ, ਨੌਕਰ ਜਵਾਬ ਦੇ ਦਿੰਦਾ ਮੈਂ ਨਹੀਂ ਆਉਣਾ ਜੀ ਕੱਲ੍ਹ, ਗੋਲਾ ਵਿਕਿਆ ਹੁੰਦਾ ਉਹ ਜਵਾਬ ਨਹੀਂ ਦਿੰਦਾ, ਚੱਕਰ ਵਿਕਿਆ ਹੁੰਦਾ ਉਹ ਜਵਾਬ ਨਹੀਂ ਦਿੰਦਾ, ਗੋਲੇ ਬਣਿਓ ਬਾਜਾਂ ਵਾਲੇ ਦੇ। ਸਾਨੂੰ ਆਪਣਾ ਬਣਾ ਲੋ ਗੋਲਾ, ਪਿਆਰੇ ਕਲਗੀਆਂ ਵਾਲੇ ਜੀ, ਸਾਨੂੰ ਆਪਣਾ ਬਣਾ ਲੋ।
ਨੂੰ ਆਪਣਾ ਪਿਆਰੇ ਕਲਗੀਆਂ ਸਾਨੂੰ ਆਪਣਾ ਬਣਾ ਪਣਾ ਵਾਹ ਵਾਹ ਪਿਆਰੇ ਕਲਗੀਆਂ ਬੋਲੇ ਸੋਨੇਹਾ ਚੁੱਕ ਦੀ ਖਿਮਾ ਜੀ ਅਗਲਾ ਪ੍ਰੋਗਰਾਮ ਪਿਆਰ ਨਾਲ ਸਰਵਨ ਕਰੋ ਜੀ ਜੋ ਮਾਇਆ ਆਪ ਜੀ ਦੀ ਵਿਧਵਾ ਬੀਬੀਆਂ ਦੇ ਕੇਂਦਰ ਹਸਪਤਾਲ ਸਰਾਵਾਂ ਬਾਬਾ ਦੀਪ ਸਿੰਘ ਜੀ ਭਾਈ ਤਾਰੂ ਸਿੰਘ ਜੀ ਦੇ ਜਨਮ ਅਸਥਾਨ ਹੁਣ ਅਗਲਾ ਬਹੁਤ ਰੂਹਾਂ ਆਪ ਜੀ ਦੇ ਦਰਸ਼ਨ ਕਰਨ ਪਹੁੰਚੀਆਂ ਨੇ ਬੜੇ ਪਿਆਰ ਨਾਲ ਮਨ ਜੀ ਪਾਸੋਂ ਅਗਲੇ ਪ੍ਰੋਗਰਾਮ ਸਰਵਨ ਕਰੋ ਅਸੀਂ ਅੰਮ੍ਰਿਤਸਰ ਵਾਪਸੀ ਕਰਨੀ ਹੈ ਅੱਜ ਵੀਰਵਾਰ ਨੇ ਮਾੜਾ ਜਿਹਾ ਮੈਂ ਤਾਂ ਬੋਲਦਾ ਕਿ ਆਸਰਾ ਗੁਰੂ ਦੀ ਸੰਗਤ ਦਾ ਅਤੇ ਸੀਸ ਦੇ ਦੇਣੀ ਪੰਜ ਸਵਾ ਪੰਜ ਪਹੁੰਚਣਾ ਜ਼ਰੂਰੀ ਅੰਮ੍ਰਿਤਸਰ ਦੀਵਾਨ 'ਚ ਬੈਠਣਾ ਇਹਨਾਂ ਦਾ ਪਿਆਰ ਸੀ ਬਈ ਸੰਗਤ ਦੇ ਚਰਨਾਂ ਦੀ ਧੂੜੀ ਮਿਲ ਜੇ ਅਤੇ ਸਤਿਗੁਰੂ ਨੇ ਜੋ ਵੀ ਸੇਵਾ ਲਈ ਕੁਝ ਲੈ ਕੇ ਜਾਣਾ ਸਾਡੇ ਬਹੁਤ ਪਿਆਰ ਨਾਲ ਮਾਂਜੀ ਅਗਲੇ ਪ੍ਰੋਗਰਾਮ ਆਪ ਜੀ ਨੂੰ ਦੱਸ ਰਹੇ ਨੇ ਫਤਿਹ ਜਸੀਸ ਦਿਓ ਜਥੇ ਨੂੰ ਨਿਭ ਜੇ ਪਿਆਰੇ ਨਾਲ ਗੱਜ ਕੇ ਕਹਿ ਦਿਓ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ।